ਵਿੱਚ ਭੂਚਾਲਾਂ ਦਾ ਚੈਪਟਰ ਸ਼ੁਰੂ ਕੀਤਾ ਸੀ ਤੇ ਉਸੇ ਦੀ ਹੀ ਲਗਾਤਾਰਤਾ ਦੇ ਵਿੱਚ ਅੱਜ ਅਸੀਂ ਇਸ ਦੇ ਵਿਤਰਨ ਦੇ ਬਾਰੇ ਵਿੱਚ ਗੱਲ ਕਰਾਂਗੇ ਕਿ ਭੂਚਾਲ ਜਿਹੜੇ ਹਨ ਸੰਸਾਰ ਦੇ ਵਿੱਚ ਇਹਨਾਂ ਦਾ ਵਿਤਰਨ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਹੈ ਤੇ ਨਾਲ ਹੀ ਜਵਾਲਾਮੁਖੀ ਦਾ ਚੈਪਟਰ ਵੋਲਕੈਨੋਸ ਦਾ ਜਿਹੜਾ ਚੈਪਟਰ ਹੈ ਉਸ ਦੇ ਕਿਸ ਤਰ੍ਹਾਂ ਦੀ ਬਣਤਰ ਹੁੰਦੀ ਹੈ ਅਤੇ ਕਿਸ ਤਰ੍ਹਾਂ ਦੀ ਉਸ ਦੀ ਜਿਹੜੀ ਹੈ ਕਿਹੜੇ ਕਾਰਨ ਹਨ ਜਿਨ੍ਹਾਂ ਕਰਕੇ ਜਵਾਲਾਮੁਖੀ ਆਉਂਦਾ ਹੈ ਤੇ ਕਿਸ ਤਰ੍ਹਾਂ ਦੇ ਪ੍ਰਭਾਵ ਤੇ ਵਿਤਰਨ ਹੈ। ਚਲੋ ਸ਼ੁਰੂ ਕਰਦੇ ਹਾਂ ਭੂਚਾਲਾਂ ਦੇ ਵਿਤਰਨ ਤੋਂ। ਭੂਚਾਲ ਜਿਹੜੇ ਕਿ ਧਰਤੀ ਤੇ ਇੱਕ ਕੰਬਣੀ ਦੀ ਤਰ੍ਹਾਂ ਮਹਿਸੂਸ ਹੁੰਦੇ ਹਨ ਤੇ ਇਸ ਦਾ ਜਿਹੜਾ ਡਿਸਟ੍ਰੀਬਿਊਸ਼ਨ ਹੈ ਉਸ ਦੇ ਵਿੱਚ ਅਸੀਂ ਇਸ ਨੂੰ ਸਭ ਤੋਂ ਇੰਪੋਰਟੈਂਟ ਜਿਸ ਨੂੰ ਅਸੀਂ ਪੈਸੀਫਿਕ ਰਿੰਗ ਆਫ ਫਾਇਰ ਵੀ ਕਹਿੰਦੇ ਹਾਂ ਤੇ ਇਹ ਜਿਹੜੀ ਪੇਟੀ ਹੈ ਇਸ ਨੂੰ ਅਸੀਂ ਸ਼ਾਂਤ ਮਹਾਸਾਗਰ ਦੇ ਵਿੱਚ ਸਥਿਤ ਹੈ। ਕਿੱਥੇ ਬੱਚਿਓ ਸਥਿਤ ਹੈ? ਸ਼ਾਂਤ ਮਹਾਸਾਗਰ ਦੇ ਵਿੱਚ। ਤੇ ਸ਼ਾਂਤ ਮਹਾਸਾਗਰੀ ਚਤਰਫੀ ਪੇਟੀ ਜਿਹੜੀ ਹੈ ਇਹ ਅਸੀਂ ਮੈਪ ਦੇ ਉੱਤੇ ਦੇਖਦੇ ਹਾਂ ਕਿ ਇਹ ਕਿੱਥੇ ਹੈ। ਸੋ ਇਹ ਜਿੱਥੇ ਤੁਹਾਨੂੰ ਇਹ ਦਿਖਾਇਆ ਗਿਆ ਹੈ ਇਸ ਦੇ ਵਿੱਚ 1963 ਤੋਂ ਲੈ ਕੇ 1998 ਤੱਕ ਦੇ ਜਿਹੜੇ ਭੂਚਾਲ ਆਏ ਸਨ ਉਹਨਾਂ ਦੇ 3,58,214 ਈਵੈਂਟਸ ਨੂੰ ਇੱਥੇ ਜਿਹੜਾ ਹੈ ਉਹਨਾਂ ਦੀ ਤੀਬਰਤਾ ਨੂੰ ਵੀ ਨਾਲ ਦਿਖਾਇਆ ਗਿਆ ਹੈ। ਇੱਕ ਜਗ੍ਹਾ ਦੇ ਉੱਤੇ ਕਿੰਨੇ ਆਏ ਉਨੀ ਹੀ ਬਲੈਕ ਡੈਂਸਿਟੀ ਦੇ ਨਾਲ ਇਹ ਜਿਹੜੇ ਨੇ ਬੇਟੇ ਦਿਖਾਏ ਹੋਏ ਹਨ। ਤੇ ਸ਼ਾਂਤ ਮਹਾਸਾਗਰ ਇਹ ਜਿਹੜਾ ਕਿ ਇਹ ਸਾਰਾ ਜਿੱਥੇ ਕਿ ਮੇਰਾ ਕਰਸਰ ਜਾ ਰਿਹਾ ਹੈ ਬੇਟੇ ਇਹ ਪ੍ਰਸ਼ਾਂਤ ਮਹਾਸਾਗਰ ਔਰ ਇਸ ਨੂੰ ਦੂਸਰੀ ਸਾਈਡ ਦੇ ਉੱਤੇ ਉੱਤਰੀ ਅਮਰੀਕਾ ਤੇ ਦੱਖਣੀ ਅਮਰੀਕਾ ਦੇ ਪੱਛਮੀ ਤਟਾਂ ਦੇ ਨਾਲ ਲੱਗਦਾ ਹੈ। ਇਸ ਦੀ ਇਹ ਪੇਟੀ ਜਿਹੜੀ ਹੈ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਇਸ ਪੇਟੀ ਦੇ ਵਿੱਚ ਦੁਨੀਆ ਦੇ 65% ਦੇ ਕਰੀਬ ਜਿਹੜੇ ਨੇ ਉਹ ਭੂਚਾਲ ਆਉਂਦੇ ਨੇ। ਕਿੰਨੇ ਪਰਸੈਂਟ? 65%। ਤੇ ਇਸ ਦਾ ਜੇਕਰ ਜ਼ਿਕਰ ਕਰੀਏ ਕਿ ਕਿੱਥੋਂ ਸ਼ੁਰੂ ਹੁੰਦੀ ਹੈ ਇਸ ਨੂੰ ਅਸੀਂ ਜਿਹੜਾ ਹੈ ਇੰਡੋਨੇਸ਼ੀਆ ਦੇ ਵਿੱਚ ਜਾਵਾ ਸੁਮਾਤਰਾ ਦੀਪਾਂ ਦੇ ਕੋਲ ਦੀ ਹੁੰਦੇ ਹੋਏ ਇਹ ਪੇਟੀ ਜਿਹੜੀ ਹੈ ਬੋਰਨੀਓ ਦੇ ਨੇੜਿਓਂ ਦੀ ਔਰ ਵਿੱਚ ਜਿਹੜਾ ਹੈ ਉਸਦੇ ਦੱਖਣ ਵਾਲੇ ਹਿੱਸਿਆਂ ਨੂੰ ਲੈਂਦੀ ਹੋਈ ਤੇ ਨਾਲ ਆਸਟ੍ਰੇਲੀਆ ਦੇ ਪੂਰਬੀ ਭਾਗਾਂ ਦੇ ਵਿੱਚ ਕਿਹੜੇ ਭਾਗਾਂ ਦੇ ਵਿੱਚ? ਆਸਟ੍ਰੇਲੀਆ ਦੇ ਪੂਰਬੀ ਭਾਗਾਂ ਦੇ ਵਿੱਚ ਨਿਊਜ਼ੀਲੈਂਡ ਨੂੰ ਨਾਲ ਲੈਂਦੀ ਹੋਈ। ਨਿਊਜ਼ੀਲੈਂਡ ਇਜ਼ ਆਲਸੋ ਅ ਪਲੇਸ ਅ ਕੰਟਰੀ ਨੀਅਰ ਦਾ ਆਸਟ੍ਰੇਲੀਆ। ਇੱਥੇ ਵੀ ਇਹ ਵੀ ਜਿਹੜੀ ਹੈ ਭੂਚਾਲਾਂ ਤੇ ਬਹੁਤ ਜ਼ਿਆਦਾ ਇੱਥੇ ਪ੍ਰਭਾਵਿਤ ਹੈ। ਤੇ ਇਹ ਪੇਟੀ ਜਿਹੜੀ ਹੈ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੋਂ ਹੁੰਦੀ ਹੋਈ ਪੂਰਬ ਵੱਲ ਨੂੰ ਜਾਂਦੀ ਇਹ ਅੱਗੇ ਜਿਹੜਾ ਹੈ ਫਿਲਪਾਈਨ ਦੀਪ ਸਮੂਹ ਦੇ ਵਿੱਚ ਰਲਦੀ ਹੈ। ਫਿਲਪਾਈਨ ਦੀਪ ਸਮੂਹ ਤੋਂ ਅੱਗੇ ਇਹ ਪੇਟੀ ਜਿਹੜੀ ਹੈ ਇਹ ਜਾਪਾਨ ਦੇ ਨੇੜਿਓਂ ਲੰਘਦੀ ਹੋਈ। ਜਾਪਾਨ ਜਿਹੜਾ ਬੇਟੇ ਇਹ ਜਿਵੇਂ ਇੱਕ ਹੱਬ ਕਹਿ ਲਓ ਕਿ ਵੀ ਜਿੱਥੇ ਭੂਚਾਲ ਇੱਕ ਸਾਲ ਦੇ ਵਿੱਚ 1500 ਜਿਹੜੇ ਨੇ ਭੂਚਾਲ ਆਉਂਦੇ ਹਨ ਤੇ ਰੋਜ਼ ਦਾ ਤੁਸੀਂ ਦੇਖੋ ਜਿਹੜੇ ਨੇ ਰੋਜ਼ ਜਿਹੜੇ ਨੇ 2 3 4 ਭੂਚਾਲ ਜਿਹੜੇ ਨੇ ਰੋਜ਼ ਅਲੱਗ-ਅਲੱਗ ਜਗ੍ਹਾ ਦੇ ਉੱਤੇ ਨੋਟ ਕੀਤੇ ਜਾਂਦੇ ਹਨ। ਤੇ ਅੱਗੇ ਇਹ ਜਿਹੜੀ ਹੈ ਜਾਪਾਨ ਦੇ ਕੋਲ ਦੀ ਕੋਰਾਈਲ ਦੇ ਨੇੜਿਓਂ ਦੀ ਲੰਘਦੀ ਹੋਈ ਇਹ ਇਸ ਸਾਈਡ ਦੇ ਉੱਤੇ ਉੱਤਰੀ ਅਮਰੀਕਾ ਅਤੇ ਦੱਖਣੀ ਅਮਰੀਕਾ ਕਿਹੜੇ ਹਿੱਸੇ ਹਨ? ਉਹ ਹਿੱਸੇ ਜਿਹੜੇ ਕਿ ਬਹੁਤ ਜ਼ਿਆਦਾ ਤਾਕਤਵਰ ਜਿੱਥੇ ਕਿ ਦਰਾੜਾਂ ਹਨ ਜਾਂ ਜਿੱਥੇ ਪਰਬਤ ਜਿਹੜੇ ਨੇ ਬੇਟੇ ਉਹ ਬਣ ਰਹੇ ਹਨ। ਨਵੀਨ ਵਾਲਦਾਰ ਪਰਬਤ ਪੜ੍ਹੇ ਹਨ ਨਾ ਆਪਾਂ ਪਹਿਲਾਂ ਕਿ ਨਵੀਨ ਵਾਲਦਾਰ ਪਰਬਤ ਇੱਥੇ ਕੀ ਹਨ? ਰੌਕੀਜ਼ ਹਨ। ਇਹ ਉੱਤਰੀ ਅਮਰੀਕਾ ਮਹਾਦੀਪ ਦਾ ਪੱਛਮੀ ਹਿੱਸਾ ਹੈ। ਇਹ ਕਿਹੜਾ ਹਿੱਸਾ ਹੈ? ਪੱਛਮੀ ਹਿੱਸਾ ਹੈ। ਤੇ ਇਸ ਦੇ ਵਿੱਚ ਰੌਕੀਜ਼ ਜਿਹੜੇ ਹਨ ਇਹ ਨਵੀਨ ਵਾਲਦਾਰ ਪਰਬਤ ਹਨ। ਅਲਾਸਕਾ ਦਾ ਰੀਜਨ ਜਿਹੜਾ ਹੈ ਇਹ ਵੀ ਕਮਜ਼ੋਰ ਰੀਜਨ ਹੈ ਤੇ ਨਾਲ ਲੱਗਦਾ ਹੋਇਆ ਇਹ ਹਿੱਸਾ ਅੱਗੇ ਮੈਕਸੀਕੋ ਵੱਲ ਨੂੰ ਵਧਦਾ ਹੋਇਆ ਦੱਖਣੀ ਅਮਰੀਕਾ ਦੇ ਪੱਛਮੀ ਤਟਾਂ ਨੂੰ ਤੇ ਸਥਿਤ ਹੈ। ਪੱਛਮੀ ਤਟਾਂ ਦੇ ਵਿੱਚ ਵੀ ਬੇਟੇ ਜਿਹੜਾ ਪੀਰੂ ਚਿਲੀ ਦਾ ਰੀਜਨ ਹੈ ਇਟ ਇਜ਼ ਮੋਸਟ ਅਫੈਕਟਡ ਏਰੀਆ। ਠੀਕ ਹੈ। ਇੱਥੇ ਕੀ ਹਨ? ਇੱਥੇ ਕਿਹੜੇ ਪਰਬਤ ਹਨ? ਹਾਂ ਦੱਸੋ ਮੈਨੂੰ। ਇਹ ਪਰਬਤ ਜਿਹੜੇ ਨੇ ਇੱਥੇ ਬੇਟੇ ਰੌਕੀਜ਼ ਹਨ ਉੱਤਰੀ ਅਮਰੀਕਾ ਦੇ ਵਿੱਚ ਤੇ ਇੱਥੇ ਐਂਡੀਜ਼ ਹਨ। ਕਿਹੜੇ ਪਰਬਤ ਹਨ? ਐਂਡੀਜ਼ ਪਰਬਤ ਹਨ। ਤਾਂ ਐਂਡੀਜ਼ ਪਰਬਤਾਂ ਵਾਲਾ ਰੀਜਨ ਹੋ ਗਿਆ, ਮੈਕਸੀਕੋ ਦਾ ਰੀਜਨ ਹੋ ਗਿਆ
ਤੇ ਨਾਲ ਰੌਕੀਜ਼ ਦਾ ਰੀਜਨ ਹੋ ਗਿਆ। ਠੀਕ ਹੈ, ਰੌਕੀਜ਼ ਪਰਬਤਾਂ ਦਾ, ਮੈਕਸੀਕੋ, ਫਿਰ ਇਹ ਜਿਹੜਾ ਰੀਜਨ ਤੇ ਜਿਹੜੇ ਦੀਪ ਸਮੂਹ ਤੋਂ ਹੁੰਦਾ ਹੋਇਆ, ਫਾਕਲੈਂਡ ਤੋਂ ਹੁੰਦਾ ਹੋਇਆ, ਇਹ ਜਿਹੜਾ ਹੈ ਇੱਥੇ ਖਤਮ ਹੋ ਜਾਂਦਾ ਹੈ ਇਹ ਰੀਜਨ। ਇਹ ਜਿਹੜਾ ਇਲਾਕਾ ਹੈ, ਇਹ ਜਿਹੜਾ ਖੇਤਰ ਹੈ, ਇਹ ਇੱਥੇ ਜਿਹੜੇ ਨੇ ਦੁਨੀਆ ਭਰ ਦੇ ਜਿਹੜੇ 65% ਦੇ ਕਰੀਬ ਜਿਹੜੇ ਨੇ ਭੂਚਾਲ ਆਉਂਦੇ ਹਨ। ਤੇ ਇਹੀ ਤੁਹਾਨੂੰ ਦੇਖੋ ਅਲਾਸਕਾ, ਜਾਪਾਨ, ਕੈਲੀਫੋਰਨੀਆ, ਮੈਕਸੀਕੋ, ਚਿਲੀ, ਇਹ ਜਿਹੜੇ ਇੰਪੋਰਟੈਂਟ ਜਗ੍ਹਾ ਹਨ ਜਿਨ੍ਹਾਂ ਤੇ ਇਹ ਜਿਹੜੇ ਭੂਚਾਲ ਨੇ ਉਹ ਆਉਂਦੇ ਹਨ। ਠੀਕ ਹੈ ਨਾ। ਨੈਕਸਟ ਜਿਹੜੀ ਸਾਡੇ ਕੋਲੇ ਪੇਟੀ ਹੈ ਉਹ ਹੈ ਮੱਧ ਸਾਗਰੀ ਪੇਟੀ, ਮਹਾਦੀਪੀ ਮੱਧ ਪੇਟੀ, ਸਾਗਰ ਵੀ ਤੇ ਮਹਾਦੀਪ ਵੀ ਦੋਨੋਂ ਹੀ। ਅਤੇ ਕਿਹੜਾ ਰੀਜਨ ਜਿਹੜਾ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਇਸ ਦੇ ਵਿੱਚ ਬੇਟੇ, ਇਹਦੇ ਵਿੱਚ ਇਹ ਕਿਹੜਾ ਸਾਗਰ ਹੈ? ਇਹ ਨਾ ਅਫਰੀਕਾ ਦੇ ਉੱਤਰ ਦੇ ਵਿੱਚ ਤੇ ਯੂਰਪ ਦੇ ਦੱਖਣ ਦੇ ਵਿੱਚ ਕਿਹੜਾ ਸਾਗਰ ਹੈ? ਮੈਡੀਟਰੇਨੀਅਨ ਸੀ। ਕਿਹੜਾ ਸੀ ਹੈ? ਮੈਡੀਟਰੇਨੀਅਨ। ਇਸ ਨੂੰ ਕੀ ਕਹਿੰਦੇ ਹਾਂ? ਭੂਮੱਧ ਸਾਗਰ। ਇੱਕ ਹੋਰ ਵੀ ਨਾਮ ਹੈ, ਕੀ ਕਹਿੰਦੇ ਹਾਂ ਉਸ ਨੂੰ? ਰੂਮ ਸਾਗਰ। ਤਾਂ ਇਹ ਰੂਮ ਸਾਗਰ ਦੇ ਇਰਦ ਗਿਰਦ ਦਾ ਇਲਾਕਾ, ਇਹ ਜਿਹੜਾ ਹੈ ਇਹ ਐਲਪਸ ਪਰਬਤ ਜਿਹੜੇ ਹਨ ਉਹਨਾਂ ਨੂੰ ਨਾਲ ਲੈਂਦਾ ਹੋਇਆ ਯੂਰਪ ਦੇ ਦੱਖਣ ਵੱਲ ਦਾ ਇਲਾਕਾ, ਅਰਬ ਕੰਟਰੀਜ਼ ਦੇ ਵਿੱਚ ਦੀ ਹੁੰਦਾ ਹੋਇਆ ਇਹ ਜਿਹੜਾ ਹੈ ਮੇਨ ਜਿਹੜੀ ਸਾਡੇ ਕੋਲੇ ਹਿਮਾਲਿਆ ਪਰਬਤ ਦਾ ਰੀਜਨ ਵੱਲ ਨੂੰ ਵੱਧਦਾ ਹੈ। ਕਿੱਥੋਂ ਸ਼ੁਰੂ ਹੁੰਦਾ ਹੈ? ਇਹ ਭੂਮੱਧ ਸਾਗਰ ਤੋਂ ਸ਼ੁਰੂ ਹੋ ਕੇ ਯੂਰਪ ਦੇ ਦੱਖਣੀ ਭਾਗਾਂ ਦੇ ਵਿੱਚ ਦੀ ਹੁੰਦਾ ਹੋਇਆ ਅਰਬ ਕੰਟਰੀਜ਼ ਦੇ ਵਿੱਚ ਦੀ ਲੰਘਦਾ ਤੇ ਨਾਲ ਜਿਹੜਾ ਹੈ ਸੁਲੇਮਾਨ ਕਿਰਥਾਰ ਰੇਂਜ ਜਿਹੜੀ ਹੈ, ਪਾਮੀਰ ਗੰਢ ਜਿੱਥੇ ਪਰਬਤਾਂ ਦਾ ਜਨਮ ਸਥਾਨ ਮੰਨਿਆ ਜਾਂਦਾ ਹੈ, ਗੰਢ ਮੰਨੀ ਜਾਂਦੀ ਹੈ, ਉਹਨੂੰ ਆਪਾਂ ਕਿਹੜੀ ਕਹਿੰਦੇ ਹਾਂ? ਜਿੱਥੇ ਮੇਰਾ ਕਰਸਰ ਹੈ ਇੱਥੇ ਤੁਸੀਂ ਪੁਆਇੰਟ ਮਾਰਕ ਕਰ ਸਕਦੇ ਹੋ ਬੇਟੇ। ਇਹ ਜਿਹੜਾ ਹੈ ਇੱਥੇ ਪਾਮੀਰ ਗੰਢ ਹੈ। ਇੱਥੋਂ ਹੀ ਦੁਨੀਆ ਭਰ ਦੇ ਜਿਹੜੇ ਪਰਬਤ ਹਨ ਉਹਨਾਂ ਦੀਆਂ ਜਿਹੜੀਆਂ ਲੜੀਆਂ ਹਨ ਇੱਥੋਂ ਹੀ ਸ਼ੁਰੂ ਹੁੰਦੀਆਂ ਹਨ ਬੇਟੇ। ਤੇ ਇਹ ਜਿਹੜਾ ਇਲਾਕਾ ਹੈ ਇਹ ਵੀ ਬਹੁਤ ਸੈਂਸਿਟਿਵ ਇਲਾਕਾ ਹੈ ਜਿੱਥੇ ਕਿ ਭੂਚਾਲ ਜਿਹੜੇ ਨੇ ਆਉਂਦੇ ਰਹਿੰਦੇ ਹਨ। ਤੇ ਇਹੀ ਰੀਜਨ ਜਿਹੜਾ ਹੈ ਇਸ ਸਾਈਡ ਤੋਂ ਜੇਕਰ ਅਸੀਂ ਦੇਖਿਓ ਤਾਂ ਸਾਡੇ ਕੋਲੇ ਇਹ ਅਗੇਨ ਪੈਸੀਫਿਕ ਓਸ਼ਨ ਵਾਲਾ ਰੀਜਨ ਜਿਹੜਾ ਹੈ ਦੂਸਰੇ ਪਾਸੇ ਇਹ ਤੁਹਾਨੂੰ ਦਿਖਾਇਆ ਗਿਆ ਹੈ। ਤੇ ਇਹਦੇ ਵਿੱਚ ਜਿਹੜੇ ਸਾਡੇ ਕੋਲੇ ਹਿਮਾਲਿਆ ਪਰਬਤ ਜਿਹੜਾ ਹੈ ਮੇਨ ਹੈ। ਨੈਕਸਟ ਹੈ ਸਾਡੇ ਕੋਲੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਭੂਚਾਲ ਖੇਤਰ ਕਿਹੜੇ ਹਨ? ਤੇ ਇਹਦੀ ਸਾਰੀ ਪਲੈਨਿੰਗ ਦੇ ਨਾਲ ਹੀ ਬੇਟੇ ਜੇਕਰ ਸਾਨੂੰ ਪਤਾ ਹੋਏਗਾ ਉਹਦੇ ਅਕੋਰਡਿੰਗਲੀ ਜਿਹੜਾ ਹੈ ਅਸੀਂ ਉੱਥੇ ਪ੍ਰੀਕਾਸ਼ਨਸ ਲੈਂਦੇ ਹਾਂ ਤਾਂ ਉਹ ਖੇਤਰਾਂ ਵੱਲ ਅੱਗੇ ਵੱਧਦੇ ਹਾਂ ਕਿ ਕਿਹੜੇ ਖੇਤਰ ਹਨ। ਇਹ ਹਨ ਜਿਹੜਾ ਸਭ ਤੋਂ ਇੰਪੋਰਟੈਂਟ ਤੇ ਹਿਮਾਲਿਆਜ਼ ਹਨ। ਕਿਉਂ ਹਿਮਾਲਿਆਜ਼ ਹਨ? ਕਿਉਂ ਆਪਾਂ ਕਹਿੰਦੇ ਹਾਂ ਕਿ ਨਵੀਨ ਵਾਲਦਾਰ ਪਰਬਤ ਜਿਹੜੇ ਹਨ ਉਹਨਾਂ ਦੇ ਵਿੱਚ ਭੂਚਾਲ ਜਾਂ ਜਵਾਲਾਮੁਖੀ ਜ਼ਿਆਦਾ ਆਉਂਦਾ ਹੈ? ਇਹਦੇ ਨਾਲ ਬੇਟੇ ਜਵਾਲਾਮੁਖੀ ਦੇ ਵੀ ਸੇਮ ਰੀਜਨਸ ਹਨ, ਕੁਝ ਰੀਜਨਸ ਨੂੰ ਛੱਡ ਕੇ। ਕਿਉਂ ਆਉਂਦੇ ਹਨ? ਕਿਉਂਕਿ ਧਰਤੀ ਦੇ ਅੰਦਰ ਹੋਣ ਵਾਲੀਆਂ ਖਿਤਿਜੀ ਗਤੀਆਂ ਦੇ ਕਾਰਨ ਹੌਰੀਜ਼ੌਂਟਲ ਫੋਰਸਸ ਕੰਮ ਕਰਦੀਆਂ ਹਨ। ਹੌਰੀਜ਼ੌਂਟਲ ਫੋਰਸਸ ਦੇ ਕੰਮ ਕਰਨ ਦੇ ਨਾਲ ਧਰਤੀ ਦੇ ਉੱਤੇ ਵੱਲ ਪੈਂਦੇ ਰਹਿੰਦੇ ਹਨ। ਇਹ ਜਿਹੜੇ ਧਰਤੀ ਤੇ ਵੱਲ ਪੈ ਜਾਣੇ ਔਰ ਇਹ ਕਿਰਿਆ ਲਗਾਤਾਰ, ਕਿਉਂਕਿ ਮੈਂ ਦੱਸਿਆ ਸੀ ਨਾ ਕਿ ਧਰਤੀ ਦੇ ਅੰਦਰ ਇਹ ਕਿਰਿਆਵਾਂ ਜਿਹੜੀਆਂ ਨੇ ਹੌਰੀਜ਼ੌਂਟਲ ਫੋਰਸਸ ਤੇ ਖੜਵੇਂ ਦਾਦੀਆਂ ਕਿਹੜੀਆਂ ਹੁੰਦੀਆਂ ਹਨ? ਵਰਟੀਕਲ ਫੋਰਸਸ, ਇਹ ਕੰਮ ਕਰਦੀਆਂ ਰਹਿੰਦੀਆਂ ਹਨ। ਤੇ ਜਿੰਨੇ ਵੀ ਫੋਲਡ ਮਾਊਂਟੇਨਸ ਹਨ ਇਹ ਧਰਤੀ ਤੇ ਫੋਲਡ ਦੀ ਹੌਰੀਜ਼ੌਂਟਲ ਫੋਰਸਸ ਦੇ ਕਾਰਨ ਹੋਂਦ ਵਿੱਚ ਆਉਂਦੇ ਨੇ। ਇਹ ਕਿਰਿਆ ਜਿਹੜੀ ਹੈ ਬੇਟੇ ਇਹ ਅੱਜ ਵੀ ਹੋ ਰਹੀ ਹੈ। ਤਾਂ ਹਿਮਾਲਿਆ ਦਾ ਰੀਜਨ, ਇਹਦੇ ਵਿੱਚੋਂ ਭਾਰਤ ਦਾ ਉੱਤਰੀ ਭਾਗ ਜਿਹੜਾ ਹੈ, ਦੇਖੋ ਤੁਸੀਂ ਭਾਰਤ ਦਾ ਇਹ ਬਹੁਤ ਅੱਛਾ ਜਿਹੜਾ ਹੈ ਇਹ ਮੈਪ ਤੁਹਾਨੂੰ ਦਿਖਾਇਆ ਗਿਆ ਹੈ ਬੇਟੇ। ਇਸ ਦੇ ਵਿੱਚ ਕੀ ਹੈ ਕਿ ਭਾਰਤ ਨੂੰ 5 ਜ਼ੋਨਸ ਦੇ ਵਿੱਚ ਵੰਡਿਆ ਹੋਇਆ ਹੈ। ਕਿੰਨੀ ਜ਼ੋਨਸ ਦੇ ਵਿੱਚ ਵੰਡਿਆ ਹੋਇਆ ਹੈ? 5 ਜ਼ੋਨਸ ਦੇ ਵਿੱਚ ਵੰਡਿਆ ਹੋਇਆ ਹੈ। ਇਹਦੇ ਵਿੱਚ ਜਿਹੜਾ ਉੱਤਰ ਦਾ ਇਲਾਕਾ ਹੈ ਇਹ ਹਾਈਲੀ ਅਫੈਕਟਡ ਹੈ, ਜਿਹੜਾ ਤੁਸੀਂ ਡਾਰਕ ਪਿੰਕ ਨਾਲ ਦੇਖ ਰਹੇ ਹੋ ਤੇ ਗ੍ਰੀਨ ਨਾਲ ਦੇਖ ਰਹੇ ਹੋ ਬੇਟੇ। ਜ਼ੋਨ 4 ਔਰ 5, ਜ਼ੋਨ 4 ਕਾਦੇ ਨਾਲ ਦਿਖਾਈ ਗਈ ਹੈ? ਗ੍ਰੀਨ ਕਲਰ ਨਾਲ, ਐਂਡ 5 ਕਾਦੇ ਨਾਲ ਦਿਖਾਈ ਗਈ ਹੈ ਤੁਹਾਨੂੰ? ਪਿੰਕਿਸ਼ ਜਿਹੜਾ ਕਲਰ, ਡਾਰਕ ਪਿੰਕ ਕਲਰ ਦੇ ਨਾਲ। ਤੇ ਇਹ ਜਿਹੜੀ ਪੇਟੀ ਹੈ
ਇਹ ਪੇਟੀ ਦੇ ਵਿੱਚ ਭੂਚਾਲ ਜਿਹੜੇ ਨੇ ਇਹ ਜ਼ਿਆਦਾ ਆਉਂਦੇ ਹਨ ਤੇ ਆ ਸਕਦੇ ਹਨ। ਫਿਊਚਰ ਦੇ ਵਿੱਚ ਵੀ ਹਾਈਲੀ ਰਿਸਕ ਜ਼ੋਨ ਏਰੀਆ ਕਹਿੰਦੇ ਹਨ ਇਹਨਾਂ ਨੂੰ। ਕਿਹੜਾ ਕਹਿੰਦੇ ਨੇ? ਹਾਈਲੀ ਰਿਸਕ ਜ਼ੋਨ ਏਰੀਆ। ਤੇ ਸੈਕਿੰਡ ਸਾਡੇ ਕੋਲੇ ਹੈ ਜਿਹੜਾ ਤੀਸਰਾ ਰੀਜਨ ਜਿਹੜਾ ਮੱਧ ਦੇ ਵਿੱਚ ਆਉਂਦਾ ਹੈ। ਇਸ ਤੋਂ ਬਾਅਦ ਦੇ ਵਿੱਚ ਜਿੱਥੇ ਘੱਟ ਜਿਹੜੇ ਨੇ ਜਿਹੜਾ ਪੋਸੀਬਿਲਿਟੀ ਹੈ ਉਹ ਤੁਹਾਨੂੰ ਮੋਵ ਕਲਰ ਦੇ ਨਾਲ ਇੱਥੇ ਦਿਖਾਈ ਗਈ ਹੈ। ਤੇ ਜਿਹੜੇ ਮਿਡ ਵਾਲੇ ਰੀਜਨਸ ਨੇ ਉੱਥੇ ਜਿਹੜਾ ਹੈ ਘੱਟ ਜਿਹੜੇ ਭੂਚਾਲ ਜਿਹੜੇ ਨੇ ਆਉਂਦੇ, ਬਿਲਕੁਲ ਘੱਟ ਜਿਹੜੇ ਆਉਂਦੇ ਹਨ। ਤਾਂ ਇਹਦੇ ਵਿੱਚ ਅਸੀਂ ਰੀਜਨਸ ਦੇਖ ਲੈਂਦੇ ਹਾਂ। ਜਿਹੜਾ ਹੈ ਰਾਜਸਥਾਨ ਦੇ ਰੀਜਨ ਤੋਂ ਲੈ ਕੇ ਮੱਧ ਪ੍ਰਦੇਸ਼ ਦਾ ਰੀਜਨ, ਠੀਕ ਹੈ, ਰਾਜਸਥਾਨ ਤੋਂ ਮੱਧ ਪ੍ਰਦੇਸ਼ ਦਾ ਜਿਹੜਾ ਰੀਜਨ ਹੈ ਇਹਦੇ ਵਿੱਚ ਜਿਹੜੇ ਨੇ ਭੂਚਾਲ ਘੱਟ ਆਉਂਦੇ ਨੇ। ਜੇਕਰ ਮੋਟੇ ਤੌਰ ਦੇ ਉੱਤੇ ਮੈਂ ਇਹ ਕਹਾਂ ਕਿ ਉੱਤਰ ਦਾ ਇਲਾਕਾ ਜਿਹੜਾ ਹੈ ਹਾਈਲੀ ਰਿਸਕ ਔਰ ਮਿਡ ਦਾ ਇਲਾਕਾ ਜਿਹੜਾ ਹੈ ਜਿਹੜਾ ਮੱਧ ਦੇ ਵਿੱਚ ਮੋਡਰੇਟ, ਤੇ ਜਿਹੜਾ ਦੱਖਣ ਦਾ ਇਲਾਕਾ ਦੇਖੋ ਮੋਸਟ ਜਿਹੜਾ ਸਭ ਤੋਂ ਜ਼ਿਆਦਾ ਘਿਰਿਆ ਹੋਇਆ ਹੈ। ਤੇ ਇਹ ਜਿਹੜਾ ਇਲਾਕਾ ਹੈ ਇਸ ਦੇ ਵਿੱਚ ਘੱਟ ਭੂਚਾਲ ਆਉਂਦੇ ਹਨ ਕਿਉਂਕਿ ਇਹਦੀ ਰਚਨਾ ਜਿਹੜੀ ਹੈ, ਭਾਰਤ ਦੀ ਰਚਨਾ ਜਿਹੜਾ ਦੱਖਣ ਦਾ ਪਠਾਰ ਹੈ ਇਹ ਕਦੋਂ ਹੋਂਦ ਵਿੱਚ ਆਇਆ ਸੀ? ਬਹੁਤ ਹੀ ਪੁਰਾਣਾ ਜਿਹੜਾ ਹੈ ਇਹ ਗੋਂਡਵਾਨਾ ਲੈਂਡ ਦੇ ਨਾਮ ਦੇ ਨਾਲ ਮਸ਼ਹੂਰ, ਇਹ ਬਹੁਤ ਪਹਿਲਾਂ ਹੋਂਦ ਵਿੱਚ ਆਇਆ ਸੀ। ਤੇ ਇੱਥੇ ਜਵਾਲਾਮੁਖੀ ਕਿਰਿਆਵਾਂ ਜਿਹੜੀਆਂ ਨੇ ਉਹ ਨਾਂ ਦੇ ਬਰਾਬਰ ਹਨ। ਤੇ ਕਿਹੜੇ ਰੀਜਨਸ ਹਨ? ਇੱਕ ਬੇਟੇ ਇੱਥੇ ਹੋਰ ਵੀ ਦੱਸ ਦਵਾਂ, ਜਿੱਥੇ ਸਮੁੰਦਰ ਦੇ ਮਹਾਸਾਗਰ ਤੇ ਮਹਾਂਦੀਪ ਆਪਸ ਵਿੱਚ ਮਿਲਦੇ ਹਨ ਉੱਥੇ ਵੀ ਭੂਚਾਲ ਜ਼ਿਆਦਾ ਆਉਂਦੇ ਹਨ। ਠੀਕ ਹੈ ਨਾ? ਆ ਦੇਖੋ ਤੁਸੀਂ ਈਸਟ ਦਾ ਪੂਰਾ ਰੀਜਨ ਜਿਹੜਾ ਹਾਈਲੀ ਰਿਸਕ ਹੈ, ਹਾਈਲੀ ਰਿਸਕੀ ਏਰੀਆ ਪੂਰਾ, ਤਾਂ ਇਹ ਜਿਹੜਾ ਈਸਟ ਦਾ ਏਰੀਆ ਹੈ, ਉੱਤਰਾਂਚਲ ਹੈ ਸਾਡੇ ਕੋਲੇ, ਔਰ J&K ਦਾ ਇਲਾਕਾ ਹੈ ਸਾਡੇ ਇੱਥੇ, ਹਿਮਾਚਲ ਪ੍ਰਦੇਸ਼ ਦਾ ਰੀਜਨ ਹੈ। ਤਾਂ ਇਹ ਜਿਹੜੇ ਰੀਜਨ ਨੇ ਦੀਜ਼ ਆਰ ਦਾ ਹਾਈਲੀ ਰਿਸਕੀ ਜ਼ੋਨ ਏਰੀਆ। ਤੇ ਨਾਲ ਲੱਗਦਾ ਜਿਹੜਾ ਇਲਾਕਾ ਹੈ, ਅਸੀਂ ਮੱਧ ਤੋਂ ਲੈ ਕੇ ਰਿਸਕੀ ਜ਼ੋਨ ਦੇ ਵਿੱਚ ਅਸੀਂ ਵੀ ਰਹਿ ਰਹੇ ਹਾਂ। ਪਰ ਇਹਦੇ ਵਿੱਚ ਘਬਰਾਉਣ ਦੀ ਇਸ ਤਰ੍ਹਾਂ ਦੀ ਲੋੜ ਨਹੀਂ ਹੈ ਕਿ ਜਿਹੜਾ ਰੀਜਨ ਹੈ ਉਹ ਕਿੱਥੇ ਫਾਲ ਕਰਦਾ ਹੈ, ਕਿਉਂਕਿ ਇਹ ਕਿਰਿਆਵਾਂ ਜਿਹੜੀਆਂ ਨੇ ਰੋਜ਼ ਜਿਹੜੇ ਨੇ ਭੂਚਾਲ ਜਿਹੜੇ ਨੇ ਥੋੜੀ ਤੀਬਰਤਾ ਵਾਲੇ ਤਾਂ ਆਉਂਦੇ ਹੀ ਰਹਿੰਦੇ ਹਨ। ਇਹ ਸੀ ਬੇਟੇ ਭੂਚਾਲ ਦੇ ਬਾਰੇ ਚ ਭੂਚਾਲਾਂ ਦਾ ਵਿਤਰਨ। ਤੇ ਹੁਣ ਅਸੀਂ ਅੱਗੇ ਵਧਦੇ ਹਾਂ ਜਵਾਲਾਮੁਖੀ ਵੋਲਕੈਨੋਸ ਦੇ ਵੱਲ। ਵੋਲਕੈਨੋ, ਜਵਾਲਾਮੁਖੀ, ਜਵਾਲਾ ਦਾ ਮਤਲਬ ਕੀ ਹੈ? ਅੱਗ, ਹੈ ਨਾ? ਜਵਾਲਾ ਦਾ ਕੀ ਮਤਲਬ ਹੈ? ਅੱਗ। ਤੇ ਅੱਗ ਦਾ ਲਾਵੇ ਦੇ ਰੂਪ ਦੇ ਵਿੱਚ ਧਰਤੀ ਤੋਂ ਬਾਹਰ ਆਣਾ। ਠੀਕ ਹੈ? ਸੋ ਇਹਦੇ ਵਿੱਚ ਬਹੁਤ ਸਾਰੇ ਆ ਜਿਹੜਾ ਰੈੱਡ ਜ਼ੋਨ ਏਰੀਆ ਤੁਹਾਨੂੰ ਦਿਖਾਇਆ ਗਿਆ ਹੈ ਇਹ ਮੈਗਮਾ ਦਿਖਾਇਆ ਗਿਆ ਹੈ। ਇਹ ਕੀ ਦਿਖਾਇਆ ਗਿਆ ਹੈ? ਮੈਗਮਾ ਦਿਖਾਇਆ ਗਿਆ ਹੈ। ਇਹ ਮੈਗਮਾ ਜਿਹੜਾ ਜਦੋਂ ਇਹ ਬਾਹਰ ਆਉਂਦਾ ਹੈ, ਕਿਹੜੇ ਸਥਾਨਾਂ ਤੋਂ ਬਾਹਰ ਆਏਗਾ? ਜਿੱਥੇ ਕਮਜ਼ੋਰ ਸਥਾਨ ਹਨ, ਜਿੱਥੇ ਕੋਈ ਦਰਾੜ ਹੈ, ਜਿੱਥੇ ਕੋਈ ਭੱਜਣ ਦੀ ਕਿਰਿਆ ਚੱਲ ਰਹੀ ਹੈ ਧਰਤੀ ਦੇ ਅੰਦਰ, ਜਾਂ ਮਹਾਸਾਗਰੀ ਇਲਾਕਾ ਹੈ, ਇਹਨਾਂ ਜਿਹੜੇ ਨੇ ਇੱਥੇ ਪ੍ਰੋਬੇਬਿਲਿਟੀ ਜ਼ਿਆਦਾ ਹੈ। ਤਾਂ ਭੂ-ਪਟਲ ਵਿੱਚ ਉਹ ਛੇਕ, ਧਰਾਤਲ ਦੇ ਉੱਤੇ ਉਹ ਛੇਕ ਜਿੱਥੇ ਕਿ ਦਰਵ, ਲਾਵਾ, ਗੈਸ, ਚਟਾਨੀ ਟੁਕੜੇ ਜਿਹੜੇ ਨੇ ਇਹ ਧਰਤੀ ਦੇ ਅੰਦਰੋਂ ਬਾਹਰ ਆਉਂਦੇ ਨੇ ਮੈਗਮਾ ਦੇ ਰੂਪ ਦੇ ਵਿੱਚ। ਠੀਕ ਹੈ? ਤਾਂ ਮੈਗਮਾ ਦੇ ਵਿੱਚ ਕਿਹੜੀ ਕਿਹੜੀ ਚੀਜ਼ ਬਾਹਰ ਆਈ? ਉਹਦੇ ਵਿੱਚ ਤਰਲ ਪਦਾਰਥ ਵੀ ਹੁੰਦੇ ਹਨ, ਠੋਸ ਵੀ ਹੁੰਦੇ ਹਨ ਤੇ ਗੈਸਾਂ ਵੀ ਹੁੰਦੀਆਂ ਹਨ। ਸੋ ਤਰਲ, ਠੋਸ ਅਤੇ ਗੈਸੀ ਪਦਾਰਥਾਂ ਦਾ ਧਰਤੀ ਦੇ ਅੰਦਰੋਂ ਬਾਹਰ ਨਿਕਲ ਕੇ ਆਉਣਾ, ਉਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਉਸ ਨੂੰ ਅਸੀਂ ਜਵਾਲਾਮੁਖੀ ਕਹਿੰਦੇ ਹਾਂ। ਤਾਂ ਇਹ ਡੈਫੀਨੇਸ਼ਨ ਬੇਟੇ ਨੋਟ ਕਰ ਲੈਣਾ ਕਿ ਵੋਲਕੈਨੋ ਇਜ਼ ਅ ਵੈਂਟ, ਜਿਹੜੀ ਜਗ੍ਹਾ ਤੋਂ ਬਾਹਰ ਆਉਂਦਾ ਹੈ, ਸੁਰਾਖ, ਜਿਹੜਾ ਕਿ ਸਰਕੂਲਰ ਫਾਰਮ ਦੇ ਵਿੱਚ ਹੁੰਦਾ ਹੈ। ਕਿਹੜੇ ਫਾਰਮ ਦੇ ਵਿੱਚ? ਗੋਲਾਕਾਰ ਫਾਰਮ ਦੇ ਵਿੱਚ ਹੁੰਦਾ ਹੈ, ਜਿਹਦੇ ਵਿੱਚੋਂ ਥਰੂ ਵਿਚ ਹੀਟਡ ਮਟੀਰੀਅਲ consisting of gases, lava, rocks are ejected from heated interior of earth surface। ਜਿਵੇਂ ਜਿਵੇਂ ਧਰਤੀ ਦੇ ਅੰਦਰ ਬੇਟੇ ਜਾਂਦੇ ਹਾਂ ਉਵੇਂ ਉਵੇਂ ਗਰਮੀ ਵੱਧਦੀ ਜਾਂਦੀ ਹੈ, ਚਟਾਨਾਂ ਪਿਘਲਦੀਆਂ ਹਨ,
ਪਿਘਲਣ ਦੇ ਨਾਲ ਚਟਾਨੀ ਟੁਕੜੇ ਵੀ ਛੋਟੇ ਛੋਟੇ ਜਿਹੜੇ ਨੇ ਜਾਂ ਵੱਡੇ ਵੀ ਹੋ ਸਕਦੇ ਹਨ, ਤੇ ਜਿਹੜੇ ਜਲ ਵਾਸ਼ਪ ਹਨ, ਗੈਸ ਵੀ ਹੈ, ਉਹ ਸਾਰੀ ਜਦੋਂ ਧਰਤੀ ਤੋਂ ਬਾਹਰ ਆਉਂਦੀ ਹੈ, ਧਰਾਤਲ ਤੋਂ ਬਾਹਰ ਆਉਂਦੀ ਹੈ, ਉਸ ਨੂੰ ਅਸੀਂ ਵੋਲਕੈਨੋ ਕਹਿੰਦੇ ਹਾਂ। ਤਾਂ ਜਵਾਲਾਮੁਖੀ ਕਾਰਜ ਕਿਸ ਨੂੰ ਕਹਿੰਦੇ ਹਨ? ਕਾਰਜ ਤੋਂ ਕੀ ਭਾਵ ਹੈ? ਇੱਕ ਤਾਂ ਇਹ ਕਿ ਉਹਦੀ ਉਤਪਤੀ ਹੋਣਾ, ਜਵਾਲਾਮੁਖੀ ਦਾ ਓਰੀਜਨ ਹੁੰਦਾ ਉਹਦੇ ਵਿੱਚ, ਤੇ ਦੂਜਾ ਉਹਦੇ ਨਾਲ ਧਰਤੀ ਦੇ ਅੰਦਰ ਤੇ ਬਾਹਰ ਕੀ ਬਣਦੇ ਹਨ? ਡਿਫਰੈਂਟ ਲੈਂਡ ਫਾਰਮਸ ਬਣਦੇ ਹਨ, ਪਰਬਤ ਬਣਦੇ ਹਨ, ਪਠਾਰ ਬਣਦੇ, ਕਿਤੇ ਮੈਦਾਨ ਬਣ ਰਿਹਾ ਹੈ, ਕਿਤੇ ਝੀਲਾਂ ਦਾ ਨਿਰਮਾਣ ਹੋ ਰਿਹਾ ਹੈ। ਇਹ ਸਾਰਾ ਜਿਹੜਾ ਹੈ ਦਿਸ ਕਮਸ ਅੰਡਰ ਦਾ ਜਵਾਲਾਮੁਖੀ ਕਾਰਜ। ਐਂਡ ਨੈਕਸਟ ਹੈ ਸਾਡੇ ਕੋਲੇ ਬਣਤਰ। ਜਵਾਲਾਮੁਖੀ ਦੀ ਬਣਤਰ ਜਿਹੜੀ ਹੈ, ਇਹ ਸਭ ਤੋਂ ਪਹਿਲਾਂ ਸਾਡੇ ਕੋਲੇ ਕੀ ਹੈ? ਸੁਰਾਖ ਹੈ। ਸੁਰਾਖ ਜਿਹੜਾ ਹੈ ਧਰਾਤਲ ਦੇ ਉੱਤੇ ਜਿੱਥੋਂ ਜਵਾਲਾਮੁਖੀ ਫੁੱਟਦਾ ਹੈ, ਜਿੱਥੇ ਜਵਾਲਾਮੁਖੀ ਦਾ ਮੂੰਹ ਹੈ, ਸੋ ਧਰਾਤਲ ਤੇ ਉਸ ਜਗ੍ਹਾ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਉਸ ਜਗ੍ਹਾ ਨੂੰ ਅਸੀਂ ਵੈਂਟ ਕਹਿ ਦਿੰਦੇ ਹਾਂ। ਕੀ ਕਹਿੰਦੇ ਹਾਂ? ਵੈਂਟ ਕਹਿੰਦੇ ਹਾਂ। ਤੇ ਜਿਹੜੀ ਹਿੱਸਾ ਧਰਤੀ ਦਾ ਅੰਦਰੋਂ ਜਵਾਲਾਮੁਖੀ ਸੁਰਾਖ ਦੇ ਨਾਲ ਜੁੜਿਆ ਹੁੰਦਾ ਹੈ, ਉਹ ਜੇਕਰ ਇੱਕ ਪਾਈਪ ਦੀ ਫਾਰਮ ਦੇ ਵਿੱਚ, ਕਿਉਂਕਿ ਇੱਕ ਪਾਈਪ ਜਿੱਥੋਂ ਧਰਤੀ ਕਮਜ਼ੋਰ ਹੋਵੇਗੀ ਨਾ ਬੇਟੇ, ਉਤੋਂ ਇੱਕ ਪਾਈਪ ਦੀ ਫਾਰਮ ਦੇ ਵਿੱਚ ਉੱਪਰ ਨੂੰ ਉੱਠਣਾ ਲਾਵਾ ਜਿਹੜਾ ਉਹ ਸ਼ੁਰੂ ਕਰ ਦੇਗਾ। ਇਹ ਲਾਵਾ ਜਿਹੜਾ ਹੈ ਇਹ ਜਵਾਲਾਮੁਖੀ ਪਾਈਪ ਦੇ ਵਿੱਚ ਦੀ ਹੁੰਦਾ ਹੋਇਆ ਧਰਤੀ ਤੋਂ ਬਾਹਰ ਆਉਂਦਾ ਹੈ। ਇਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਜਵਾਲਾਮੁਖੀ ਪਾਈਪ ਕਹਿ ਦਿੰਦੇ ਹਾਂ। ਤੇ ਫਿਰ ਕੀ ਹੈ ਕਿ ਇੱਥੇ ਸਾਡੇ ਕੋਲੇ ਜਿਹੜਾ ਵੀ ਮਟੀਰੀਅਲ ਪਦਾਰਥ ਹੈ ਇਸ ਦੇ ਅੰਦਰ ਜਵਾਲਾਮੁਖੀ ਦੇ ਨਾਲ ਇਹ ਬਾਹਰ ਆਉਂਦਾ ਹੈ, ਇਹ ਜਦੋਂ ਇੱਕ ਕੋਨ ਦੀ ਫਾਰਮ ਦੇ ਵਿੱਚ, ਕਿਹੜੀ ਫਾਰਮ ਦੇ ਵਿੱਚ? ਇੱਕ ਕੋਨ ਦੀ ਫਾਰਮ ਦੇ ਵਿੱਚ ਬੇਟੇ ਇਹ ਕੀ ਹੋ ਜਾਂਦਾ ਹੈ? ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਦਿਸ ਇਜ਼ ਕਾਲਡ ਵੋਲਕੈਨੋ ਕੋਨ। ਕੋਨ ਕਹਿੰਦੇ ਹਾਂ। ਠੀਕ ਹੋ ਗਿਆ? ਸੁਰਾਖ ਉਹ ਹਿੱਸਾ ਜਿੱਥੇ ਧਰਾਤਲ ਦੇ ਬਾਹਰ ਆਉਂਦਾ ਹੈ ਜਵਾਲਾਮੁਖੀ ਦੇ ਪਦਾਰਥ। ਦੂਜਾ ਉਹ ਪਾਈਪ ਜਿਹੜੀ ਕਿ ਸੁਰਾਖ ਨੂੰ ਧਰਤੀ ਦੇ ਅੰਦਰ ਮੈਗਮਾ ਦੇ ਨਾਲ, ਜਿੱਥੋਂ ਮੈਗਮਾ ਪੈਦਾ ਹੋਇਆ ਹੈ, ਉਸ ਦੇ ਨਾਲ ਜੋੜ ਰਹੀ ਹੈ। ਗॉट इट? ਐਂਡ ਥਰਡ ਇਜ਼ ਕੋਨ। ਜਿਹੜੇ ਪਦਾਰਥ ਬਾਹਰ ਆਏ ਉਹ ਇੱਕ ਕੋਨ ਦੀ ਫਾਰਮ ਦੇ ਵਿੱਚ ਧਰਤੀ ਦੇ ਉੱਤੇ ਇਕੱਠੇ ਹੋ ਗਏ। ਠੀਕ ਹੈ? ਇਸ ਨੂੰ ਅਸੀਂ ਕੋਨ ਕਹਿੰਦੇ ਹਾਂ। ਫਿਰ ਸਾਡੇ ਕੋਲੇ ਹੈ ਜਵਾਲਾਮੁਖੀ ਕੁੰਡ। ਕੁੰਡ ਕੀ ਹੈ ਬੇਟੇ? ਸੁਰਾਖ ਦੇ ਉੱਤੇ ਲਗਾਤਾਰ ਲਾਵੇ ਦਾ ਜਦੋਂ ਧਮਾਕੇ ਦੇ ਨਾਲ ਬਾਹਰ ਆਉਂਦਾ ਹੈ, ਠੀਕ ਹੈ, ਮਟੀਰੀਅਲ ਜਿਹੜਾ ਹੈ, ਤਾਂ ਇੱਥੇ ਜਿਹੜਾ ਹੈ ਬੇਟਾ ਉਹ ਟੋਏ ਪੈ ਜਾਂਦੇ ਹਨ। ਟੋਆ ਪੈ ਜਾਂਦਾ ਹੈ, ਗੋਲਾਕਾਰ ਆਕਾਰ ਦਾ ਟੋਆ ਪੈ ਜਾਂਦਾ ਹੈ। ਇਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਕੁੰਡ ਕਹਿ ਦਿੰਦੇ ਹਾਂ। ਕੀ ਕਹਿੰਦੇ ਹਾਂ? ਕੁੰਡ। ਕਿੱਥੇ ਬਣਦਾ ਹੈ? ਜਵਾਲਾਮੁਖੀ ਸੁਰਾਖ ਦੇ ਉੱਤੇ ਬਣਦਾ ਹੈ। ਹੁਣ ਹੈ ਸਾਡੇ ਕੋਲੇ ਕਿ ਇਹ ਜਿਹੜਾ ਵਿਸਫੋਟ ਹੁੰਦਾ ਹੈ ਇਹ ਕਿਹੜੀਆਂ ਕਿਸਮਾਂ ਦਾ ਹੁੰਦਾ ਹੈ, ਇਹ ਕਿਸ ਤਰ੍ਹਾਂ ਦਾ ਹੁੰਦਾ ਹੈ? ਕਿ ਇੱਕ ਤੇ ਹੈ ਬੇਟਾ ਜਦੋਂ ਇੱਕ ਪਾਈਪ ਦੇ ਨਾਲ ਜੁੜਿਆ ਹੁੰਦਾ ਹੈ, ਮਤਲਬ ਪਾਈਪ ਦੇ ਥਰੂ ਜਦੋਂ ਬਾਹਰ ਆਉਂਦਾ ਹੈ, ਇੱਕ ਉਹਦਾ ਕੇਂਦਰ ਹੋਵੇ ਤੇ ਪਾਈਪ ਦੇ ਥਰੂ ਬਾਹਰ ਆਵੇ, ਉਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਕੇਂਦਰੀ ਵਿਸਫੋਟ ਕਹਿੰਦੇ ਹਾਂ। ਇਹ ਜਾਪਾਨ ਦੇ ਵਿੱਚ ਫਿਊਜੀਜ਼ਾਮਾ ਵੋਲਕੈਨੋ ਜਿਹੜਾ ਹੈ ਇਹ ਇਸੇ ਦੀ ਹੀ ਇੱਕ ਉਦਾਹਰਨ ਹੈ, ਕੇਂਦਰੀ ਵਿਸਫੋਟ ਦੀ। ਕੇਂਦਰੀ ਮਤਲਬ ਇੱਕ ਜਗ੍ਹਾ ਦੇ ਉੱਤੋਂ ਜਦੋਂ ਇਹ ਫੁੱਟਦਾ ਹੈ, ਇਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਕੇਂਦਰੀ ਵਿਸਫੋਟ ਕਹਿੰਦੇ ਹਾਂ। ਦੂਜਾ ਬੇਟਾ ਜਿਹੜਾ ਹੈ ਉਹ ਜਿਹੜੀ ਜਗ੍ਹਾ ਤੇ ਭੱਜਣ ਹੁੰਦਾ ਹੈ ਜਾਂ ਧਰਾਤਲ ਤੇ ਜਿਹੜੀ ਜਗ੍ਹਾ ਕਮਜ਼ੋਰ ਹੋਵੇ ਤੇ ਦਰਾੜ ਪੈ ਜਾਵੇ, ਇੱਕ ਜਗ੍ਹਾ ਤੇ ਬੇਟੇ ਖਿਤਿਜੀ ਸ਼ਕਤੀਆਂ ਦੇ ਨਾਲ ਪਰਬਤ ਬਣ ਰਹੇ ਹਨ ਤੇ ਦੂਸਰੀ ਜਗ੍ਹਾ ਤੋਂ ਉਹੀ ਧਰਾਤਲ ਦੇ ਪਾਸੇ ਤੇ ਦਰਾੜ ਪੈਣੀ ਸ਼ੁਰੂ ਹੋ ਜਾਂਦੀ ਹੈ ਨਾ? ਇਹ ਜਿਹੜੀ ਦਰਾੜੀ ਵਿਸਫੋਟ, ਜਦੋਂ ਪੂਰਾ ਲਾਵਾ ਇੱਕ ਦਰਾੜ ਦੇ ਰੂਪ ਦੇ ਵਿੱਚ ਬਾਹਰ ਆਵੇ, ਜਿਹੜਾ ਆਪਣਾ ਭਾਰਤ ਦਾ ਦੱਖਣ ਦਾ ਪਠਾਰ ਜਿਹੜਾ ਹੈ ਨਾ ਬੇਟੇ, ਜਿਹੜਾ ਡੈਕਨ ਪਲੇਟੂ ਹੈ, ਇਹ ਦਰਾੜੀ ਵਿਸਫੋਟ ਦੇ ਨਾਲ ਅਤੀਤ ਦੇ ਵਿੱਚ ਜੰਮਿਆ ਹੋਇਆ ਲਾਵਾ ਹੈ। ਕਾਲੀ ਮਿੱਟੀ ਮਿਲਦੀ, ਆਪਾਂ ਕਹਿੰਦੇ ਬਹੁਤ ਅੱਛੀ ਹੈ ਕਪਾਹ ਦੇ ਲਈ। ਬਹੁਤ ਪਹਿਲਾਂ ਜਿਹੜਾ ਹੈ
ਪੁਰਾਣੇ ਸਾਲ ਬਹੁਤ ਅਤੀਤ ਦੇ ਵਿੱਚ ਜਿਹੜਾ ਹੈ ਲਾਵਾ ਕਠੋਰ ਹੋ ਕੇ ਜੰਮਿਆ ਹੋਇਆ ਤੇ ਫਿਰ ਉਹਦੇ ਤੇ ਅਪਰਦਨ ਹੋ ਜਾਣਾ, ਅਪਰਦਨ ਹੋ ਕੇ ਮਿੱਟੀਆਂ ਦਾ ਨਿਰਮਾਣ ਹੋਣਾ ਤੇ ਇਹਦੇ ਨਾਲ ਹੀ ਡੈਕਨ ਪਲੇਟੂ ਜਿਹੜਾ ਹੈ ਬੇਟੇ ਉਹ ਬਣਿਆ ਹੋਇਆ ਹੈ। ਨੈਕਸਟ ਹੈ ਸਾਡੇ ਕੋਲੇ ਕਿ ਕਿਸ ਤਰ੍ਹਾਂ ਦੇ ਜਿਹੜੇ ਪਦਾਰਥ ਹਨ ਉਹ ਨਿਕਲਦੇ ਹਨ। ਇਹਨਾਂ ਦੇ ਵੀ ਵੱਖ-ਵੱਖ ਨਾਮ ਬੇਟੇ ਇੱਥੇ ਮੈਂ ਇਹ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਕਿ ਇਹ ਜਿਹੜੇ ਛੋਟੇ-ਛੋਟੇ ਜਿਵੇਂ ਐਸ਼ ਕਿਸ ਨੂੰ ਕਹਿੰਦੇ ਹਨ, ਸਕੋਰੀ ਕੀ ਹੈ, ਲੈਪਿਲੀ ਕੀ ਹੈ, ਨੋਟ ਕਰ ਲੈਣਾ। ਇਹ ਇੱਕ ਨੰਬਰ ਦੇ ਕੁਐਸਚਨ ਤੁਹਾਨੂੰ ਆ ਸਕਦੇ ਹਨ। ਇਹਦਾ ਵੱਡਾ ਕੁਐਸਚਨ 5 ਮਾਰਕਸ ਦਾ ਫੁੱਲ ਕੁਐਸਚਨ ਵੀ ਬੇਟੇ ਆ ਸਕਦਾ ਹੈ ਜਵਾਲਾਮੁਖੀ ਜਾਂ ਭੂਚਾਲ ਦੇ ਉੱਤੇ, ਔਰ ਤੁਹਾਨੂੰ ਇੱਕ ਨੰਬਰ ਦੇ ਵੀ ਕੁਐਸਚਨ ਜਿਹੜੇ ਨੇ ਇਹ ਦੇਖੋ ਕਿ ਜਿਹੜੇ ਧਰਤੀ ਦੇ ਅੰਦਰੋਂ ਠੋਸ ਪਦਾਰਥ ਨਿਕਲਦੇ ਹਨ ਉਹਦੇ 'ਚ ਜੇਕਰ ਬਹੁਤ ਛੋਟੇ-ਛੋਟੇ ਮਹੀਨ ਕਣ ਹਨ, ਸਵਾਹ ਦੀ ਤਰ੍ਹਾਂ ਹਨ, ਰਾਖ ਦੀ ਤਰ੍ਹਾਂ ਹਨ, ਹੈ ਨਾ, ਤਾਂ ਉਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਉਸ ਨੂੰ ਜਵਾਲਾਮੁਖੀ ਰਾਖ ਕਹਿੰਦੇ ਹਾਂ। ਕੀ ਕਹਿੰਦੇ ਹਾਂ? ਜਵਾਲਾਮੁਖੀ ਰਾਖ। ਤੇ ਜਿਹੜੇ ਛੋਟੇ-ਛੋਟੇ ਜਿਸ ਤਰ੍ਹਾਂ ਛੋਲਿਆਂ ਦੇ ਦਾਣੇ ਹੁੰਦੇ ਹਨ ਉਵੇਂ ਚਟਾਨਾਂ ਟੁੱਟੀਆਂ ਭੱਜੀਆਂ ਬਾਹਰ ਨਿਕਲਦੀਆਂ ਹਨ ਬੇਟੇ। ਜਦੋਂ ਧਰਤੀ ਦੇ ਅੰਦਰੋਂ ਛੋਟੇ-ਛੋਟੇ ਚਟਾਨ ਜਿਹੜੀਆਂ ਨੇ ਉਹ ਬਾਹਰ ਨਿਕਲਦੀਆਂ ਹਨ ਤੇ ਉਹਨਾਂ ਦਾ ਵਿਆਸ ਜਿਹੜਾ ਹੈ ਉਹ ਦਾਣੇ ਦੇ ਆਕਾਰ ਦਾ ਹੁੰਦਾ ਹੈ, ਉਸ ਨੂੰ ਅਸੀਂ ਸਕੋਰੀ ਕਹਿੰਦੇ ਹਾਂ। ਕੀ ਕਹਿੰਦੇ ਹਾਂ? ਸਕੋਰੀ। ਤੇ ਜਦੋਂ ਇੰਨਾ ਹੀ ਪੱਥਰਾਂ ਦਾ ਆਕਾਰ ਜਿਹੜਾ ਹੈ ਉਹ ਵੱਡਾ ਹੋ ਜਾਵੇ, ਕੁਝ ਸੈਂਟੀਮੀਟਰਸ ਤੱਕ ਹੋ ਜਾਵੇ, ਤਾਂ ਇਸ ਨੂੰ ਅਸੀਂ ਇਹ ਉਂਗਲੀ ਦੇ ਪੋਟਿਆਂ ਜੇ ਇਸੇ ਪਿੱਛੇ ਕਿ ਇਹਨਾਂ ਦਾ ਆਕਾਰ ਛੋਲੇ ਦੇ ਦਾਣਿਆਂ ਨਾਲੋਂ ਵੱਡਾ ਹੋਵੇ, ਕੁਝ ਸੈਂਟੀਮੀਟਰਸ ਤੱਕ ਹੋਵੇ, ਤਾਂ ਇਸ ਨੂੰ ਅਸੀਂ ਲੈਪਿਲੀ ਕਹਿੰਦੇ ਹਾਂ। ਕੀ ਕਹਿੰਦੇ ਹਾਂ? ਲੈਪਿਲੀ। ਤੇ ਜਿਹੜਾ ਆਕਾਰ ਦੇ ਵਿੱਚ ਬਹੁਤ ਵੱਡਾ ਹੋਵੇ, ਠੀਕ ਹੈ, ਵੱਡੇ ਵੱਡੇ ਕਈ ਵਾਰ ਧਰਤੀ ਦੇ ਅੰਦਰੋਂ ਬਹੁਤ ਵੱਡੇ ਆਕਾਰ ਦੇ ਜਾਂ ਚਟਾਨੀ ਟੁਕੜੇ ਜਿਹੜੇ ਨੇ ਉਹ ਬਾਹਰ ਨਿਕਲਦੇ ਹਨ ਬੇਟੇ। ਇੰਨੇ ਪ੍ਰੈਸ਼ਰ ਦੇ ਨਾਲ ਇਹ ਜਿਹੜੇ ਚਟਾਨੀ ਟੁਕੜੇ ਹਨ ਨਿਕਲਦੇ ਹਨ ਕਿ ਜਿੱਥੇ ਵੀ ਜਾ ਕੇ ਗਿਰਦੇ ਹਨ ਉੱਥੇ ਬੰਬ ਦੀ ਤਰ੍ਹਾਂ ਐਕਸਪਲੋਜਨ ਹੁੰਦਾ ਹੈ ਤੇ ਉੱਥੇ ਜਿਹੜਾ ਹੈ ਕਈ ਵਾਰ ਅਰਥਕੁਏਕ ਵੀ ਆ ਜਾਂਦਾ ਹੈ। ਜਵਾਲਾਮੁਖੀ ਵਾਲੇ ਸਥਾਨ ਤੇ ਅਰਥਕੁਏਕ ਨੇ ਆਣਾ ਹੀ ਹੈ, ਲੇਕਿਨ ਜਿਹੜੇ ਜਗ੍ਹਾ ਤੇ ਈਵਨ ਕੁਝ ਜਿਹੜੇ ਹੈ 50 ਕਿਲੋਮੀਟਰ ਤੋਂ ਵੀ ਜਿਹੜੇ ਜ਼ਿਆਦਾ ਦੂਰ ਜਾ ਕੇ 100 ਕਿਲੋਮੀਟਰ ਦੀ ਜਗ੍ਹਾ ਤੇ ਜਾ ਕੇ ਵੀ ਜਿਹੜੇ ਨੇ ਵੱਡੇ ਵੱਡੇ ਵਿਆਸਾਂ ਵਾਲੇ ਜਿਹੜੇ ਬਹੁਤ ਵੱਡੇ ਆਕਾਰ ਦੇ ਜਿਹੜੇ ਨੇ ਚਟਾਨੀ ਟੁਕੜੇ ਗਿਰਦੇ ਹਨ। ਇਹਨਾਂ ਨੂੰ ਅਸੀਂ ਕਿਸ ਦੇ ਨਾਮ ਨਾਲ ਜਾਣਦੇ ਹਾਂ? ਇਹਨਾਂ ਨੂੰ ਅਸੀਂ ਬੰਬ ਦੇ ਆਕਾਰ ਦੇ ਨਾਮ ਨਾਲ ਜਾਣਦੇ ਹਾਂ। ਸੋ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਵੋਲਕੈਨੋ ਬੰਬ ਕਹਿੰਦੇ ਹਾਂ। ਨੈਕਸਟ ਹੈ ਸਾਡੇ ਕੋਲੇ ਤਰਲ ਪਦਾਰਥ। ਤਰਲ ਪਦਾਰਥ ਦੇ ਵਿੱਚ ਅਸੀਂ ਇਸ ਨੂੰ ਦੋ ਜਿਹੜੇ ਨੇ ਦੋ ਦੇ ਵਿੱਚ ਇਸ ਦੀ ਡਿਵੀਜ਼ਨ ਕਰ ਸਕਦੇ ਹਾਂ। ਇਹ ਹੈ ਸਿਲਿਕਾ ਦੇ ਅਕੋਰਡਿੰਗਲੀ। ਆਪਾਂ ਪਹਿਲਾਂ ਵੀ ਪੜ੍ਹਿਆ ਕਿ ਜਿਹੜਾ ਲਾਵਾ ਹੈ ਤੇਜ਼ਾਬੀ ਤੇ ਬੇਸਿਕ। ਤੇਜ਼ਾਬੀ ਦੇ ਵਿੱਚ ਬੇਟੇ ਕੀ ਹੈ? ਜਦੋਂ ਸਿਲਿਕਾ ਦੀ ਮਾਤਰਾ ਜਿਹੜੀ ਹੈ ਉਹ 75% ਹੋਵੇ। ਕਿੰਨੀ ਹੋਵੇ? 75%। ਤਾਂ ਇਹ ਜਿਹੜਾ ਹੈ ਗਾੜਾ ਹੋ ਜਾਂਦਾ ਹੈ, ਠੀਕ ਹੈ। ਲਾਵਾ ਜਿਹੜਾ ਹੈ ਉਹ ਗਾੜਾ ਹੋ ਜਾਂਦਾ ਹੈ। ਗਾੜਾ ਹੋਣ ਨਾਲ ਕੀ ਹੋਏਗਾ? ਹੌਲੀ ਹੌਲੀ ਵਗੇਗਾ। ਇਹ ਜਿਹੜਾ ਤੁਸੀਂ ਪਿਕਚਰ ਦੇਖ ਰਹੇ ਹੋ ਇਹ ਧਰਤੀ ਦੇ ਅੰਦਰੋਂ ਨਿਕਲਣ ਵਾਲਾ ਲਾਵਾ ਜਿਸ ਦੇ ਵਿੱਚ ਸਿਲਿਕਾ ਦੀ ਮਾਤਰਾ ਬਹੁਤ ਜ਼ਿਆਦਾ ਹੈ ਤੇ ਕੀ ਹੈ? ਗਾੜੇ ਰੰਗ ਦਾ ਹੈ। ਇਹ ਬਹੁਤ ਦੂਰ ਜਾ ਕੇ ਦੂਰ ਨਹੀਂ ਵਿਚ ਸਕਦਾ, ਹੌਲੀ ਹੌਲੀ ਵਗਦਾ ਹੈ ਤੇ ਇਹ ਡੋਮ ਆਕਾਰ ਦਾ, ਦੇਖੋ ਇਹ ਤੁਹਾਨੂੰ ਡੋਮਸ ਜਿਹੜੇ ਨੇ ਇੱਥੇ ਇਹ ਨਜ਼ਰ ਆ ਰਹੇ ਹਨ। ਇਹਦਾ ਹਿੱਸਾ ਜਿਹੜਾ ਹੈ ਇੱਥੇ ਜਿਹੜੀਆਂ ਢਲਾਨਾਂ ਨੇ ਉਹ ਤਿੱਖੀਆਂ ਹੁੰਦੀਆਂ ਹਨ, ਠੀਕ ਹੈ ਨਾ। ਤਾਂ ਇਸ ਤਰ੍ਹਾਂ ਦੇ ਜਦੋਂ ਆਕ੍ਰਿਤੀ, ਔਰ ਇਹਨਾਂ ਦਾ ਕਲਰ ਵੀ ਦੇਖੋ, ਕਲਰ ਕਿਹੜਾ ਹੈ? ਯੈਲੋ ਕਲਰ ਦੇ। ਕਿਹੜੇ ਕਲਰ? ਯੈਲੋ ਕਲਰ ਦੇ। ਤਾਂ ਜਦੋਂ ਇਸ ਤਰ੍ਹਾਂ ਦਾ ਲਾਵਾ ਜਿਹੜਾ ਤੇਜ਼ਾਬੀ ਲਾਵੇ ਦੇ ਨਾਲ ਇਸ ਤਰ੍ਹਾਂ ਦੀਆਂ ਆਕ੍ਰਿਤੀਆਂ ਜਿਹੜੀਆਂ ਨੇ ਉਹ ਬਣਦੀਆਂ ਹਨ। ਤੇ ਬੇਸਿਕ ਲਾਵਾ ਜਿਹੜਾ ਹੈ, ਬੇਸਿਕ ਲਾਵੇ ਦੇ ਵਿੱਚ ਜਦੋਂ ਬੇਟੇ ਸਿਲਿਕਾ ਦੀ ਮਾਤਰਾ ਘੱਟ ਹੋਵੇ, ਠੀਕ ਹੈ, ਇੱਥੇ ਤੇ 75% ਸੀ, ਇੱਥੇ 60% ਤੋਂ ਘੱਟ ਹੋਵੇ, 60% ਤੋਂ ਘੱਟ, ਤੇ ਇਹ ਜਿਹੜਾ ਹੈ ਇਹ ਬਹੁਤ ਦੂਰ ਤੱਕ ਜਾਂਦਾ ਹੈ। ਇਹ ਜਿਹੜਾ ਹੈ ਬਹੁਤ ਦੂਰ ਤੱਕ ਜਾਂਦਾ ਹੈ ਔਰ ਇਹ ਜਿਹੜਾ ਪਤਲਾ ਹੁੰਦਾ ਹੈ ਇਸੇ ਕਰਕੇ ਹੀ ਦੂਰ ਤੱਕ ਜਾਂਦਾ ਹੈ।
ਤੇ ਇਹਦੀਆਂ ਤੁਸੀਂ ਦੇਖੋ ਜੇਕਰ ਦੋਨਾਂ ਦਾ ਤੁਸੀਂ ਡਿਫਰੈਂਸ ਕਰੋ ਤਾਂ ਦੇਖੋ ਕਿ ਇਹਦੀਆਂ ਜਿਹੜੀਆਂ ਢਲਾਨਾਂ ਨੇ ਉਹ ਜ਼ਿਆਦਾ ਨਹੀਂ ਹਨ। ਇੱਥੇ ਜਿਹੜੀ ਇਸ ਦੀ ਢਲਾਨ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੈ ਔਰ ਇਹ ਦੂਰ ਦੂਰ ਦੇ ਇਲਾਕਿਆਂ ਤੱਕ ਚਲਾ ਜਾਂਦਾ ਹੈ ਔਰ ਇਸ ਦਾ ਕਲਰ ਵੀ ਜਿਹੜਾ ਹੈ ਬੇਟੇ ਉਹ ਬਲੈਕ ਕਲਰ ਦਾ ਹੁੰਦਾ ਹੈ। ਕਿਹੜੇ ਕਲਰ ਦਾ ਹੈ? ਬਲੈਕ ਕਲਰ ਦਾ। ਸੋ ਜਿੰਨੇ ਵੀ ਹਵਾਈ ਆਈਲੈਂਡਸ ਦੇ ਵਿੱਚ ਜਿਹੜੇ ਜਵਾਲਾਮੁਖੀ ਹਨ ਉਹ ਇਸੇ ਹੀ ਤਰ੍ਹਾਂ ਦੇ ਹਨ। ਸੋ ਕਿੰਨੇ ਤਰਲ ਪਦਾਰਥ ਜਿਹੜੇ ਨੇ ਸਿਲਿਕਾ ਦੇ ਆਧਾਰ ਦੇ ਉੱਤੇ ਤੇਜ਼ਾਬੀ ਲਾਵਾ ਅਤੇ ਬੇਸਿਕ ਲਾਵਾ ਤੇ ਆਧਾਰਿਤ ਹੈ। ਅੱਗੇ ਸਾਡੇ ਕੋਲੇ ਹੈ ਗੈਸੀ ਪਦਾਰਥ ਤੇ ਜਲ ਵਾਸ਼ਪ। ਧਰਤੀ ਦੇ ਅੰਦਰ ਜਿਹੜਾ ਜਲ ਜਾਂਦਾ ਹੈ ਤੇ ਅੰਦਰ ਜਿਵੇਂ ਜਿਵੇਂ ਜਾਂਦੇ ਹਾਂ ਉਵੇਂ ਗਰਮੀ ਵਧਣ ਦੇ ਨਾਲ ਇਹ ਪਾਣੀ ਦੇ ਰੂਪ ਤੋਂ ਜਲ ਵਾਸ਼ਪ ਦੇ ਰੂਪ ਵਿੱਚ ਆ ਜਾਂਦਾ ਹੈ। ਜਲ ਵਾਸ਼ਪ ਦੇ ਨਾਲ ਇਸ ਦੇ ਗਰਮੀ ਦੇ ਨਾਲ ਕਈ ਤਰ੍ਹਾਂ ਦੀਆਂ ਗੈਸਿਸ ਜਿਹੜੀਆਂ ਨੇ ਬੇਟੇ ਅੰਦਰ ਜਿਹੜੀਆਂ ਨੇ ਉਹ ਪਾਈਆਂ ਜਾਂਦੀਆਂ ਹਨ। ਤਾਂ ਉਹ ਕਿਹੜੀਆਂ ਗੈਸਾਂ ਹਨ ਜਿਹੜੀਆਂ ਕਿ ਇਸ ਦੇ ਨਾਲ ਬਾਹਰ ਆਉਂਦੀਆਂ ਹਨ? ਉਸ ਦੇ ਵਿੱਚ ਕਾਰਬਨ ਡਾਈਆਕਸਾਈਡ, ਨਾਈਟ੍ਰੋਜਨ ਆਕਸਾਈਡ, ਹਾਈਡਰੋਜਨ, ਆਰਗਨ, ਹੋਰ ਹਾਈਡਰੋਜਨ ਕਾਰਬਨ, ਇਹ ਜਿਹੜੀਆਂ ਸਿੰਪਲ ਫਾਰਮ ਦੇ ਵਿੱਚ ਨਿਰੋਲ ਗੈਸਾਂ ਜਿਹੜੀਆਂ ਸਾਨੂੰ, ਤੇ ਜਿਹੜੀਆਂ ਦੋ ਗੈਸਾਂ ਜਿਵੇਂ ਹਾਈਡਰੋਕਲੋਰਿਕ ਐਸਿਡ ਤੇ ਸਲਫਰੇਟਡ ਹਾਈਡਰੋਜਨ ਹੈ, ਇਹ ਸੰਯੋਜਕ ਗੈਸਾਂ ਨੇ। ਠੀਕ ਹੈ, ਇਹ ਜਿਹੜੀਆਂ ਨੇ ਇਹ ਗੈਸਾਂ ਦੇ ਰੂਪ ਦੇ ਵਿੱਚ ਧਰਤੀ ਦੇ ਅੰਦਰੋਂ ਨਿਕਲਦੀਆਂ ਹਨ। ਤੇ ਇੰਡੋਨੇਸ਼ੀਆ ਦੇ ਵਿੱਚ ਬੇਟੇ ਇੱਕ ਜ਼ਹਿਰੀਲੀਆਂ ਗੈਸਾਂ ਦੀ ਜਿਹੜੀ ਘਾਟੀ ਜਾਵਾ ਦੀਪ ਦੇ ਵਿੱਚ, ਕਿਹੜੇ ਦੀਪ ਵਿੱਚ? ਜਾਵਾ ਦੀਪ ਦੇ ਵਿੱਚ ਇਹ ਗੈਸਾਂ ਇੰਨੀਆਂ ਜ਼ਹਿਰੀਲੀਆਂ ਹਨ ਕਿ ਇੱਥੇ ਕੋਈ ਰਹਿ ਵੀ ਨਹੀਂ ਸਕਦਾ, ਆਸ-ਪਾਸ ਦੇ ਵੀ ਇਲਾਕਿਆਂ ਦੇ ਵਿੱਚ ਕੋਈ ਨਹੀਂ ਰਹਿੰਦਾ ਤੇ ਇਸ ਨੂੰ ਵੈਲੀ ਆਫ ਡੈਥ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਕਿਸ ਦੇ ਨਾਮ ਨਾਲ? ਵੈਲੀ ਆਫ ਡੈਥ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਹੁਣ ਹੈ ਬੇਟੇ ਕਿ ਕਿਉਂ ਜਵਾਲਾਮੁਖੀ ਉਤਪੰਨ ਹੁੰਦੇ ਹਨ? ਇਸ ਦੇ ਬਹੁਤ ਸਾਰੇ ਰੀਜ਼ਨ ਹਨ। ਕਿਹੜੇ ਰੀਜ਼ਨ ਹਨ? ਕਿ ਇੱਕ ਤੇ ਜਿਵੇਂ ਜਿਵੇਂ ਧਰਤੀ ਦੇ ਅੰਦਰ ਵੱਧਦੇ ਹਾਂ ਉਹ ਜਿਹੜਾ ਹੈ ਤਾਪਮਾਨ ਵੱਧਦਾ ਚਲਾ ਜਾਂਦਾ ਹੈ। ਤਾਪਮਾਨ ਕਿੰਨਾ ਵੱਧਦਾ ਹੈ? ਜੇਕਰ 32 ਮੀਟਰ ਧਰਤੀ ਦੇ ਅੰਦਰ ਜਾਓ ਤਾਂ 1 ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਹੈ ਉਹ ਵੱਧ ਜਾਂਦਾ ਹੈ। ਤੇ ਜਦੋਂ 90 ਕਿਲੋਮੀਟਰ ਅਸੀਂ ਧਰਤੀ ਦੇ ਅੰਦਰ ਜਾਂਦੇ ਹਾਂ ਤੇ ਚਟਾਨਾਂ ਜਿਹੜੀਆਂ ਨੇ ਉਹ ਪਿਘਲਣ ਲੱਗ ਜਾਂਦੀਆਂ ਹਨ। ਤੇ ਇਹ ਚਟਾਨਾਂ ਜਿਹੜੀਆਂ ਨੇ ਇਹਨਾਂ ਦੇ ਪਿਘਲਣ ਦੇ ਨਾਲ ਜਿਹੜੀਆਂ ਨੇ ਹੋਰ ਗਰਮੀ ਦੇ ਨਾਲ ਉੱਪਰਲੀਆਂ ਜਿਹੜੀਆਂ ਤਹਿਾਂ ਹੁੰਦੀਆਂ ਹਨ ਚਟਾਨਾਂ ਦੀਆਂ, ਉਹਨਾਂ ਦਾ ਭਾਰ ਵਧਣ ਦੇ ਨਾਲ ਜਿਹੜਾ ਹੈ ਇੱਥੇ ਕਿਰਿਆਵਾਂ ਜਿਹੜੀਆਂ ਨੇ ਉਹ ਹੋਣ ਲੱਗ ਜਾਂਦੀਆਂ ਹਨ, ਜਿਨ੍ਹਾਂ ਕਰਕੇ ਜਵਾਲਾਮੁਖੀ ਜਿਹੜੇ ਨੇ ਉਹ ਉਤਪੰਨ ਹੁੰਦੇ ਹਨ। ਔਰ ਨੈਕਸਟ ਹੈ ਸਾਡੇ ਕੋਲੇ ਗੈਸਿਸ। ਦੱਸਿਆ ਸੀ ਕਿ ਜਿਹੜਾ ਅੰਡਰਗਰਾਊਂਡ ਵਾਟਰ ਹੈ, ਅਸੀਂ ਕੀਤਾ ਸੀ ਨਾ ਕਿ ਅੰਡਰਗਰਾਊਂਡ ਵਾਟਰ ਐਜ਼ ਐਨ ਏਜੰਟ ਆਫ ਗ੍ਰੇਡੇਸ਼ਨ, ਉਸ ਦੇ ਅੰਦਰ ਜਿਹੜਾ ਪਾਣੀ ਹੈ ਉਹ ਗਰਮ ਹੋ ਜਾਂਦਾ ਹੈ ਧਰਤੀ ਦੇ ਅੰਦਰ। ਤਾਂ ਇਹ ਗਰਮ ਪਾਣੀ ਜਲ ਵਾਸ਼ਪ ਦੇ ਵਿੱਚ ਜਦੋਂ ਵੀ ਕਿਤੇ ਕਮਜ਼ੋਰ ਧਰਤੀ ਦੇ ਭਾਗ ਹੁੰਦੇ ਹਨ ਉਹਨਾਂ ਦੇ ਵਿੱਚੋਂ ਬਾਹਰ ਨਿਕਲਦਾ ਹੈ। ਤੇ ਬਾਹਰ ਨਿਕਲਣ ਦੇ ਨਾਲ ਕੀ ਹੁੰਦਾ ਹੈ ਕਿ ਧਮਾਕੇ ਦੇ ਨਾਲ, ਕਿਉਂਕਿ ਬਹੁਤ ਜ਼ਿਆਦਾ ਪ੍ਰੈਸ਼ਰ ਜਿਹੜਾ ਵੱਧ ਜਾਂਦਾ ਹੈ, ਤਾਂ ਉਸ ਦੇ ਕਾਰਨ ਜਿਹੜਾ ਹੈ ਜਵਾਲਾਮੁਖੀ ਜਿਹੜੇ ਨੇ ਉਹ ਆਉਂਦੇ ਹਨ। ਨੈਕਸਟ ਹੈ ਸਾਡੇ ਕੋਲੇ ਭੂ-ਪਟਲ ਦੇ ਅੰਦਰ ਦੇ ਦਬਾਅ ਦੀ ਕਮੀ ਦੇ ਕਾਰਨ ਵੀ, ਕਿ ਅੰਦਰ ਜਿਹੜਾ ਹੈ ਦਬਾਅ ਜਿਹੜਾ ਹੈ ਉਹ ਪ੍ਰੈਸ਼ਰ ਜਿਹੜਾ ਹੈ ਉਹ ਘਟ ਜਾਂਦਾ ਹੈ। ਜਿੱਥੇ ਉਹ ਸਥਾਨ ਜਿਹੜੇ ਕਿ ਵੀਕ ਹਨ, ਜਿਵੇਂ ਕਿ ਸਾਡੇ ਕੋਲੇ ਦਰਾੜਾਂ ਹਨ, ਫਿਸ਼ਰਸ ਹੈ, ਉਹਨਾਂ ਜਗ੍ਹਾ ਦੇ ਉੱਤੇ, ਜਾਂ ਇੱਕ ਹੋਰ ਕਿ ਇੱਕ ਜਗ੍ਹਾ ਜਿੱਥੇ ਕਿ ਅਪਰਦਨ ਹਮੇਸ਼ਾ ਹੁੰਦਾ ਰਹੇ, ਜਿਸ ਜਗ੍ਹਾ ਤੇ ਅਪਰਦਨ ਹੁੰਦਾ ਰਹੇਗਾ ਉੱਥੇ ਧਰਾਤਲ ਦਾ ਜਿਹੜਾ ਹੈ ਉਹ ਉੱਥੋਂ ਨੰਗਾ ਹੁੰਦਾ ਰਹੇਗਾ। ਤਾਂ ਉਸ ਦੇ ਨਾਲ ਜਿਹੜਾ ਹੈ ਅਪਰਦਨ ਜ਼ਿਆਦਾ ਹੋਣ ਦੇ ਨਾਲ ਦਬਾਅ ਉਸ ਜਗ੍ਹਾ ਦੇ ਉੱਤੇ ਕੀ ਹੋ ਜਾਏਗਾ? ਘੱਟ ਹੋ ਜਾਏਗਾ। ਪ੍ਰੈਸ਼ਰ ਘੱਟ ਹੋਣ ਨਾਲ ਉੱਥੋਂ ਜਵਾਲਾਮੁਖੀ ਇੱਕਦਮ ਜਿਹੜਾ ਹੈ ਉਹ ਫੁੱਟਦਾ ਹੈ। ਤੇ ਵਲਨਾਂ ਦੇ ਪ੍ਰਭਾਵ ਜਿਹੜੇ ਨੇ ਉਹ ਮੈਂ ਪਹਿਲੇ ਵੀ ਡਿਸਕਸ ਕੀਤੇ ਸੀ ਬੇਟੇ, ਕਿ ਵਲਨ ਜਿਹੜੇ ਹਨ, ਜਿਹੜੇ ਇਹ ਧਰਤੀ ਦੇ ਅੰਦਰ ਜਿਹੜੀਆਂ ਨੇ ਖਿਤਿਜੀ ਗਤੀਆਂ ਦੇ ਨਾਲ ਪੈਦਾ ਹੋਣ ਨਾਲ ਜਿਹੜੇ ਨੇ ਵਲਦਾਰ ਪਰਬਤ ਬਣਦੇ ਹਨ ਤੇ ਉਹ ਹਿੱਸੇ ਧਰਤੀ ਦੇ ਕਮਜ਼ੋਰ ਗਿਣੇ ਜਾਂਦੇ ਹਨ, ਜਿੱਥੇ ਇਹ ਕਿਰਿਆਵਾਂ ਜਿਹੜੀਆਂ ਨੇ ਬੇਟੇ ਉਹ ਹਮੇਸ਼ਾ ਹੁੰਦੀਆਂ ਰਹਿੰਦੀਆਂ ਹਨ। ਇੱਕ ਪਾਸੇ ਪੂਰਾ ਟੇਬਲ ਲੈਂਡ, ਜਿਵੇਂ ਆਪਾਂ ਕੀਤਾ ਸੀ ਕਿ ਪਠਾਰ ਬਣ ਜਾਣਾ,
ਟੇਬਲ ਲੈਂਡ ਬਣ ਜਾਣਾ, ਤਾਂ ਦੂਸਰੇ ਪਾਸੇ ਜਿਹੜੇ ਮੈਦਾਨ ਬਣ ਜਾਣੇ ਉਹ ਧਰਤੀ ਦੇ ਨੀਵੇਂ ਭਾਗਾਂ ਦੇ ਵਿੱਚ, ਇੱਕ ਪਾਸੇ ਉੱਪਰ ਚੱਕਿਆ ਗਿਆ, ਦੂਸਰੀ ਸਾਈਡ ਦੇ ਉੱਤੇ ਨੀਵਾਂ ਭਾਗ ਆ ਗਿਆ। ਤਾਂ ਇਹ ਜਿਹੜੀਆਂ ਨੇ ਧਰਤੀ ਦੇ ਅੰਦਰੂਨੀ ਖਿਤਿਜੀ ਅਤੇ ਵਰਟੀਕਲ ਫੋਰਸਸ ਦੇ ਕਾਰਨ, ਇਹ ਜਿਹੜਾ ਹੈ ਇਹ ਵਲਨਾਂ ਦੇ ਕਾਰਨ ਜਿਹੜੇ ਨੇ ਭੂਚਾਲ ਜਿਹੜੇ ਨੇ ਉਹ ਆਉਂਦੇ ਹਨ। ਸੋ ਦੋਨੋਂ ਫੋਰਸਸ ਕੰਮ ਕਰਦੀਆਂ ਹਨ, ਕਿਹੜੀਆਂ-ਕਿਹੜੀਆਂ? ਹੌਰੀਜ਼ੌਂਟਲ ਫੋਰਸਸ ਤੇ ਵਰਟੀਕਲ ਫੋਰਸਸ ਵੀ। ਠੀਕ ਹੈ, ਇਹਨਾਂ ਦੋਨਾਂ ਜਿੱਥੇ ਜ਼ਿਆਦਾ ਕੰਮ ਕਰਨਗੀਆਂ ਉੱਤੇ ਦਬਾਅ ਵੀ ਜਿਹੜਾ ਹੈ ਉਹ ਘੱਟ ਹੋਵੇਗਾ, ਉਦੋਂ ਜਿਹੜਾ ਹੈ ਉੱਥੇ ਜਵਾਲਾਮੁਖੀ ਜਿਹੜੇ ਨੇ ਉਹ ਉਤਪੰਨ ਹੁੰਦੇ ਹਨ। ਇੱਕ ਬੇਟੇ ਥਿਊਰੀ ਜਿਹੜੀ ਹੈ ਉਹ ਪਲੇਟ ਟੈਕਟੋਨਿਕ ਦੀ ਥਿਊਰੀ। ਧਰਤੀ ਦਾ ਸਮੂਹ ਹਿੱਸਾ, ਪੂਰਾ ਹਿੱਸਾ ਜਿਹੜਾ ਸੀ ਬੇਟੇ ਉਹ ਇੱਕ ਸੀ ਪਹਿਲੇ, ਉਸ ਤੋਂ ਬਾਅਦ ਦੇ ਵਿੱਚ ਕੀ ਹੋਇਆ? ਅੰਗਾਰਾ ਲੈਂਡ ਤੇ ਗੋਂਡਵਾਨਾ ਲੈਂਡ ਬਣੇ ਤੇ ਅੰਦਰ ਦਾ ਜਿਹੜਾ ਵਿੱਚ ਵਾਲਾ ਹਿੱਸਾ ਸੀ ਉਹ ਨੀਵਾਂ ਹੋ ਗਿਆ। ਅੰਗਾਰਾ ਲੈਂਡ ਤੇ ਜਿਹੜੇ ਵਿੱਚ ਵਾਲੇ ਹਿੱਸੇ ਦੇ ਵਿੱਚ ਕੀ ਭਰ ਗਿਆ? ਪਾਣੀ ਭਰ ਗਿਆ, ਔਰ ਉੱਥੇ ਅਸੀਂ ਉਹਨੂੰ ਟੀਥਸ ਦਰਿਆ ਦੇ ਨਾਮ ਨਾਲ ਜਾਣਦੇ ਸਾਂ। ਕਿਹੜੇ ਨਾਮ ਨਾਲ ਜਾਣਦੇ ਸਾਂ? ਟੀਥਸ ਦਰਿਆ ਦੇ ਨਾਲ। ਇਸੇ ਤਰ੍ਹਾਂ ਹੀ ਫਿਰ ਅੰਧ ਮਹਾਸਾਗਰ ਜਿਹੜਾ ਬਣਿਆ ਉਹ ਉੱਤਰੀ ਅਮਰੀਕਾ ਤੇ ਦੱਖਣੀ ਅਮਰੀਕਾ ਦਾ ਭਾਗ ਸਾਈਡ ਤੇ ਹੋਣ ਦੇ ਨਾਲ ਜਿਹੜਾ ਹੈ ਅੰਦਰੂਨੀ ਕਿਰਿਆਵਾਂ ਦੇ ਨਾਲ ਜਿਹੜਾ ਹੈ ਇਹ ਬੇਟੇ ਜਿਹੜੀਆਂ ਪਲੇਟਸ ਨੇ ਨਾ ਇਹ ਹੁਣ ਵੀ ਮੂਵ ਕਰ ਰਹੀਆਂ ਹਨ। ਇਹ ਵੀ ਕੁਝ ਆਪਾਂ ਪੜ੍ਹਦੇ ਹਾਂ ਕਿ ਧਰਤੀ ਜਿਹੜੀ ਹੈ ਇਸ ਜਗ੍ਹਾ ਤੋਂ ਇਹ ਵਾਲੀ ਪਲੇਟ ਇੱਧਰ ਨੂੰ ਖਿਸਕ ਰਹੀ ਹੈ ਔਰ ਦੂਸਰੀ ਪਲੇਟ ਜਿਹੜੀ ਹੈ ਉਸ ਦੇ ਉੱਪਰ ਆ ਰਹੀ ਹੈ। ਤਾਂ ਇਹ ਏਰੀਆ ਜਿਹੜਾ ਜਿੱਥੇ ਦੋਨੋਂ ਪਲੇਟਾਂ ਇੱਕ ਦੂਜੇ ਦੇ ਨਾਲ ਬੇਟੇ ਮਿਲਦੀਆਂ ਹਨ ਨਾ, ਉੱਥੇ ਜਿਹੜਾ ਹੈ ਉੱਥੇ ਡਿਸਟਰਕਸ਼ਨ ਹੁੰਦੀ। ਸਾਡੇ ਕੋਲੇ ਭੂਮੀ ਦਾ ਏਰੀਆ ਜਿਹੜਾ ਸਾਡਾ ਏਰੀਆ ਹੈ ਉਹ ਘਟਦਾ ਹੈ। ਤਾਂ ਇਹ 6 ਪਲੇਟਾਂ ਹਨ, ਇਹਨਾਂ ਦਾ ਜ਼ਿਕਰ ਮੈਂ ਕੀਤਾ ਸੀ ਪਹਿਲਾਂ ਵੀ ਕਿ ਇਹ ਜਿਹੜੀਆਂ 6 ਪਲੇਟਾਂ ਕਿਹੜੀਆਂ? ਅਮਰੀਕਨ, ਦੋਨੋਂ ਜਿਹੜੇ ਨੇ ਅਮਰੀਕਾ, ਉੱਤਰੀ ਅਮਰੀਕਾ ਤੇ ਦੱਖਣੀ ਅਮਰੀਕਾ ਇਸ ਦੇ ਵਿੱਚ ਆਉਂਦੇ ਹਨ। ਅਫਰੀਕਨ, ਪੂਰਾ ਅਫਰੀਕਾ ਵਾਲਾ ਜਿਹੜਾ ਮਹਾਂਦੀਪ ਹੈ। ਯੂਰੇਸ਼ੀਅਨ ਪਲੇਟ, ਯੂਰੇਸ਼ੀਅਨ ਪਲੇਟ ਦੇ ਵਿੱਚ ਬੇਟੇ ਯੂਰੇਸ਼ੀਆ ਪੂਰਾ, ਯੂਰੇਸ਼ੀਆ ਦਾ ਮਤਲਬ ਯੂਰਪ ਮਹਾਂਦੀਪ ਪਲੱਸ ਏਸ਼ੀਆ ਮਹਾਂਦੀਪ ਹੁਣ ਵੀ ਜੁੜਿਆ ਹੋਇਆ ਹੈ ਨਾ, ਤਾਂ ਇਸ ਨੂੰ ਇਕੱਠਾ ਜਿਹੜਾ ਹੈ ਯੂਰੇਸ਼ੀਅਨ ਪਲੇਟ ਦੇ ਨਾਮ ਨਾਲ ਜਾਣਦੇ ਹਾਂ। ਇੰਡੀਅਨ ਪਲੇਟ ਜਿਹੜੀ ਹੈ ਭਾਰਤ ਦਾ ਜਿਹੜਾ ਦੱਖਣ ਵਾਲਾ ਹਿੰਦ ਮਹਾਸਾਗਰ ਦੇ ਵਿੱਚ ਜਿਹੜੇ ਹੈ ਇਹ ਇੰਡੀਅਨ ਪਲੇਟ ਦੇ ਨਾਮ ਦੇ ਨਾਲ ਜਾਣੀ ਜਾਂਦੀ ਹੈ। ਅਤੇ ਇੱਕ ਹੈ ਅੰਟਾਰਕਟਿਕ ਜਿਹੜਾ ਹੈ ਓਸ਼ਨ ਦੇ ਨਾਲ ਜਿਹੜਾ ਸਾਡੇ ਕੋਲੇ ਮਹਾਂਦੀਪ ਹੈ। ਤੇ ਸ਼ਾਂਤ ਮਹਾਸਾਗਰੀ, ਪੂਰਾ ਸ਼ਾਂਤ ਮਹਾਸਾਗਰ, ਨੀਵਾਂ ਇਲਾਕਾ ਜਿਹੜਾ ਹੈ, ਤੇ 20 ਹੋਰ ਛੋਟੀਆਂ ਜਿਹੜੇ ਬੇਟੇ ਇਹ ਪਲੇਟਾਂ ਹਨ। ਇਹਨਾਂ ਪਲੇਟਾਂ ਦੇ ਜਿਹੜੇ ਨੇ ਸਿਰੇ ਜਿਹੜੇ ਹਨ ਪੂਰਬੀ ਤੇ ਪੱਛਮੀ, ਚਾਹੇ ਉਹ ਉੱਤਰੀ ਹੋਵੇ ਜਾਂ ਦੱਖਣੀ, ਇਹ ਜਿਹੜੇ ਹਿੱਸੇ ਹਨ ਇਹ ਬੇਹੱਦ ਕਮਜ਼ੋਰ ਹਿੱਸੇ ਮੰਨੇ ਜਾਂਦੇ ਹਨ। ਤੇ ਇਹਨਾਂ ਹਿੱਸਿਆਂ ਦੇ ਉੱਤੇ ਹੀ ਜਿਹੜੇ ਨੇ ਭੂਚਾਲ ਤੇ ਜਵਾਲਾਮੁਖੀ ਜਿਹੜੇ ਨੇ ਇੱਥੇ ਜ਼ਿਆਦਾ ਐਕਟਿਵ ਹੁੰਦੇ ਹਨ। ਤੇ ਇਹ ਸ਼ਾਂਤ ਮਹਾਸਾਗਰ ਵੀ ਜਿਹੜਾ ਹੈ ਇਸੇ ਦੇ ਵਿੱਚ ਹੀ ਹੁੰਦਾ ਹੈ। ਤੇ ਲਾਸਟ ਸਾਡੇ ਕੋਲ ਇਸ ਦੇ ਵਿੱਚ ਕਿ ਕਿਹੜੇ ਹੋਰ ਕਾਰਨ ਹਨ? ਮਨੁੱਖੀ ਕਾਰਨ ਵੀ ਹਨ। ਅਸੀਂ ਧਰਤੀ ਦੇ ਅੰਦਰ ਕਿੰਨਾ ਵਿਸਫੋਟ ਕਰੀ ਜਾ ਰਹੇ ਹਾਂ। ਨਿਊਕਲੀਅਰ ਪਾਰਟਸ, ਨਿਊਕਲੀਅਰ ਬੰਬਸ ਦੇ ਨਾਲ ਅਸੀਂ ਉਸਦੇ ਕਈ ਤਰ੍ਹਾਂ ਦੀ ਅਸੀਂ ਆਪਣੇ ਟੈਸਟ ਕਰਦੇ ਹਾਂ। ਧਰਤੀ ਦੇ ਅੰਦਰ ਉਨੀ ਬੇਟੇ ਗਰਮੀ ਵੱਧਦੀ ਹੈ। ਅਸੀਂ ਮਾਈਨਿੰਗ ਕਰਦੇ ਹਾਂ। ਮਾਈਨਿੰਗ ਵੀ ਇੱਕ ਮੇਨ ਰੀਜ਼ਨ ਇਸ ਦੇ ਵਿੱਚ ਆਉਂਦਾ ਹੈ ਕਿ ਖਣਿਜ ਕੱਢੀ ਜਾਣਾ, ਖਣਿਜ ਤੇਲ ਕੱਢਣਾ ਬਹੁਤ ਅੰਦਰੋਂ, ਤਾਂ ਧਰਤੀ ਕਮਜ਼ੋਰ ਹੁੰਦੀ ਹੈ। ਧਰਤੀ ਜਿਹੜੇ ਹਿੱਸਿਆਂ ਤੋਂ ਇਹ ਸਾਡੇ ਅੱਛੇ ਲਈ ਵੀ ਹੈ, ਪਰ ਇਸੇ ਲਈ ਅਸੀਂ ਕਹਿੰਦੇ ਹਾਂ ਨਾ ਕਿ ਜਿਹੜੀ ਜਗ੍ਹਾ ਤੋਂ ਅਸੀਂ ਖਣਿਜ ਜਾਂ ਤੇਲ ਕੱਢਣੇ ਤੇ ਭਵਿੱਖ ਨੂੰ ਵੀ ਧਿਆਨ ਵਿੱਚ ਰੱਖਣਾ ਹੈ। ਡੈਮਸ ਬਣਾ ਰਹੇ, ਕਿਤੇ ਵੀ ਚਲੇ ਜਾਓ, ਇੱਥੋਂ ਦਿੱਲੀ ਤੱਕ ਚਲੇ ਜਾਈਏ ਤੇ ਪੁਲ ਨਜ਼ਰ ਆਉਂਦੇ ਨੇ। ਇਹ ਧਰਤੀ ਤੇ ਕੀ ਹੁੰਦਾ ਹੈ? ਭਾਰ ਵੱਧਦਾ ਹੈ। ਸਾਡੀ ਲੋੜ ਹੈ, ਲੇਕਿਨ ਨਾਲ ਹੀ ਸਾਨੂੰ ਇਹਨਾਂ ਕੁਦਰਤੀ ਚੀਜ਼ਾਂ ਨੂੰ, ਇਹਨਾਂ ਸਾਰੇ ਆਲੇ ਦੁਆਲੇ ਨੂੰ ਧਿਆਨ ਵਿੱਚ ਰੱਖਣਾ ਵੀ ਨਾਲ ਉਨਾ ਹੀ ਜ਼ਰੂਰੀ ਹੈ। ਐਟਮੀ ਧਮਾਕੇ ਹਨ ਜਾਂ ਅਸੀਂ ਡੈਮਸ ਬਣਾਉਣੇ ਬੇਟੇ, ਇਲੈਕਟ੍ਰਿਸਿਟੀ ਪ੍ਰੋਡਿਊਸ ਕਰਦੇ ਆ ਨਾ। ਜਦੋਂ ਇਲੈਕਟ੍ਰਿਸਿਟੀ ਪ੍ਰੋਡਿਊਸ ਕਰੀਏ ਤੇ ਧਰਤੀ ਜਿਹੜੀ ਹੈ ਕਈ ਜਗ੍ਹਾ ਦੇ ਉੱਤੇ ਝੀਲਾਂ ਨਹੀਂ ਮਿਲਦੀਆਂ ਨੇੜੇ, ਜਿਵੇਂ ਆਪਣੀ ਗੋਬਿੰਦ ਸਾਗਰ ਹੈ, ਉੱਥੇ ਅਸੀਂ ਕਈ ਜਗ੍ਹਾ ਦੇ ਉੱਤੇ ਅਸੀਂ ਬਨਾਵਟੀ ਝੀਲਾਂ ਬਣਾਉਣੇ ਹਾਂ ਪਾਣੀ ਇਕੱਤਰ ਕਰਨ ਦੇ ਲਈ, ਪਾਣੀ ਨੂੰ ਇਕੱਠਾ ਕਰਨ ਦੇ ਲਈ।
ਤਾਂ ਉਸ ਦੇ ਨਾਲ ਜਿਹੜਾ ਹੈ ਇਹ ਬਣਾਵਟੀ ਝੀਲਾਂ ਦੀ ਜਦੋਂ ਸਾਰੀ ਅਸੀਂ ਕੁਦਰਤ ਦੇ ਨਾਲ ਛੇੜਛਾੜ ਕਰਦੇ ਹਾਂ ਤੇ ਬਹੁਤ ਉੱਥੇ ਵਿਸਫੋਟ ਜਿਹੜੇ ਨੇ ਉਹ ਹੁੰਦੇ ਹਨ, ਜਿਸ ਕਰਕੇ ਵੀ ਜਿਹੜੇ ਨੇ ਜਵਾਲਾਮੁਖੀ ਫੁੱਟਦੇ ਹਨ। ਅੱਗੇ ਬੇਟੇ ਹੈ ਸਾਡੇ ਕੋਲੇ ਕੀ ਇਫੈਕਟਸ ਹੁੰਦੇ ਹਨ ਇਹਨਾਂ ਦੇ। ਧਰਤੀ ਜਿਹੜੀ ਹੈ, ਧਰਾਤਲ ਦਾ ਰੂਪ ਹੈ ਜਿਹੜਾ ਉਹ ਬਦਲ ਜਾਂਦਾ ਹੈ। ਬਿਲਕੁਲ ਜਿਹੜੀ ਜਗ੍ਹਾ ਦੇ ਉੱਤੇ ਪਰਬਤ ਹੁੰਦੇ ਹਨ, ਪਠਾਰ ਹੈ, ਮੈਦਾਨ ਹਨ, ਇਹ ਆਪਸ ਵਿੱਚ ਜਿਹੜੇ ਨੇ ਸਰੂਪ ਜਿਹੜੇ ਨੇ ਉਹ ਬਦਲਦੇ ਜਾਂਦੇ ਹਨ। ਇੱਕ ਜਗ੍ਹਾ ਦੇ ਉੱਤੇ ਮੈਦਾਨ ਬਣ ਰਹੇ ਹਨ ਜੇ ਦਰਾੜੀ ਵਿਸਫੋਟ ਹੈ, ਦੂਸਰੀ ਜਗ੍ਹਾ ਦੇ ਉੱਤੇ ਜੇਕਰ ਜਿਹੜਾ ਸੈਂਟਰਲ ਜਿਹੜਾ ਹੈ ਮੇਨ ਜਿਹੜਾ ਵੋਲਕੈਨੋ ਫੁੱਟਦਾ ਹੈ ਉਸ ਤੋਂ ਸਾਡੇ ਪਰਬਤ ਬਣਦੇ ਹਨ। ਨੈਕਸਟ ਜਿਹੜਾ ਹੈ ਉਹ ਬਹੁਤ ਅੱਛਾ ਕਿ ਇਹਨਾਂ ਦਾ ਮਿੱਟੀਆਂ ਦਾ ਨਿਰਮਾਣ ਹੁੰਦਾ ਹੈ। ਇਟ ਇਜ਼ ਵੈਰੀ ਇੰਪੋਰਟੈਂਟ। ਕਈ ਤਰ੍ਹਾਂ ਦੀਆਂ ਜਿਹੜੀਆਂ ਕ੍ਰੌਪਸ ਨੇ ਅਸੀਂ ਇਹਦੇ ਤੋਂ ਉਗਾਉਂਦੇ ਹਾਂ ਤੇ ਲਾਵੇ ਦੀਆਂ ਮਿੱਟੀਆਂ ਦਾ ਜਿਹੜਾ ਹੈ ਬੇਟੇ ਉਹ ਨਿਰਮਾਣ ਹੋਣਾ। ਤੇ ਕੁਦਰਤੀ ਸਾਨੂੰ ਬਹੁਤ ਜਦ ਜੇਕਰ ਅਸੀਂ ਪਹਾੜਾਂ ਦੇ ਵਿੱਚ ਵੀ ਜਾਈਏ ਤੇ ਇਹ ਕ੍ਰੇਟਰ ਕੈਲਡਰਾ ਝੀਲਾਂ ਮਿਲਦੀਆਂ ਹਨ ਕਿਤੇ ਕਿਤੇ। ਉਹ ਝੀਲਾਂ ਦੇ ਵਿੱਚ ਜਦੋਂ ਬੇਟੇ ਪਾਣੀ ਭਰ ਜਾਂਦਾ ਹੈ ਨਾ ਉਹ ਬਹੁਤ ਹੀ ਜ਼ਿਆਦਾ ਸਾਨੂੰ ਅੱਛੀਆਂ ਲੱਗਦੀਆਂ ਹਨ ਤੇ ਇਹ ਵੀ ਇਹਨਾਂ ਦੀ ਹੀ ਦੇਣ ਹੈ। ਇਸ ਦੇ ਨਾਲ ਸਾਡੇ ਕੋਲੇ ਜਿਹੜਾ ਅਪਰਦਿਤ ਹੋਇਆ ਲਾਵਾ ਜਿੱਥੋਂ ਉੱਥੋਂ ਸਾਨੂੰ ਅੰਦਰੋਂ ਇੰਨੀਆਂ ਜ਼ਿਆਦੀਆਂ ਕਈ ਵਾਰ ਸਾਨੂੰ ਪੁਰਾਣੇ ਇਤਿਹਾਸ ਨੂੰ ਜਾਣਨ ਦੇ ਲਈ ਉਹ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਸਹਾਈ ਹੁੰਦੀਆਂ ਹਨ। ਤੇ ਭੂਗਰਭ ਦੇ ਵਿੱਚੋਂ ਜਿਹੜੇ ਨੇ ਜਿਹੜੇ ਖਣਿਜ ਨੇ ਜਿਹੜੇ ਬਹੁਤ ਹੀ ਅੱਛੇ ਹੁੰਦੇ ਹਨ, ਜਿਹੜੇ ਅਸੀਂ ਯੂਜ਼ ਕਰਦੇ ਹਾਂ ਵੱਖ-ਵੱਖ ਦੇ ਜਿਹੜੇ ਨੇ ਯੂਜ਼ ਦੇ ਵਿੱਚ ਲੈ ਕੇ ਆਉਂਦੇ ਹਾਂ, ਉਹ ਵੀ ਜਿਹੜੇ ਨੇ ਧਰਤੀ ਦੇ ਅੰਦਰੋਂ ਨਿਕਲਦੇ ਹਨ। ਤੇ ਇੱਕ ਬੇਟੇ ਭੂਤਾਪੀ ਬਿਜਲੀ ਪੈਦਾ ਹੋਣਾ, ਕਈ ਜਗ੍ਹਾ ਤੋਂ ਗਰਮ ਚਸ਼ਮੇ ਫੁੱਟਦੇ ਹਨ, ਹੈ ਨਾ। ਔਰ ਉਹਦੇ 'ਚ ਜੇਕਰ ਆਪਾਂ ਮਨੀਕਰਨ ਸਾਹਿਬ ਦੀ ਐਗਜ਼ਾਮਪਲ ਲਈਏ ਤੇ ਉਹ ਗਰਮ ਚਸ਼ਮਾ ਜਿਹੜਾ ਹੈ ਇਹੀ ਹੈ ਜਿੱਥੇ ਕਿ ਉਹ ਗੁਰਦੁਆਰਾ ਸਾਹਿਬ ਕੋਲ ਜਿਹੜਾ ਹੈ ਮਨੀਕਰਨ, ਉੱਥੇ ਚਾਵਲ ਜਿਹੜੇ ਨੇ ਬੇਟੇ ਉਬਾਲਦੇ ਹਨ, ਉਸ ਭਾਫ ਤੋਂ ਚਾਵਲ ਬਣਦੇ ਹਨ। ਤਾਂ ਇਹ ਜਿਹੜੇ ਇਹ ਪੂਰਾ ਖਾਣਾ ਜਿਹੜਾ ਉੱਥੇ ਬਣਦਾ ਹੈ, ਹੀਟਰਸ ਦੀ ਲੋੜ ਨਹੀਂ ਹੈ ਔਰ ਦੂਸਰੇ ਪਾਸੇ ਬਿਲਕੁਲ ਠੰਡਾ ਪਾਣੀ ਹੈ। ਸੋ ਇਹ ਇਸੇ ਕਰਕੇ ਉਹਦੇ ਵਿੱਚ ਇੱਕ ਇਹ ਵੀ ਹੈ ਕਿ ਕਈ ਜਗ੍ਹਾ ਜਿਹਦੇ ਵਿੱਚ ਗੰਧਕ ਤੇ ਬੋਰਿਕ ਐਸਿਡ ਜ਼ਿਆਦਾ ਹੁੰਦਾ ਹੈ, ਉਹ ਸਾਡੇ ਲਈ ਉੱਥੇ ਜਾ ਕੇ ਇਸ਼ਨਾਨ ਕਰਨ ਦੇ ਨਾਲ ਜਿਹੜਾ ਹੈ ਚਮੜੀ ਰੋਗ ਨਹੀਂ ਹੁੰਦਾ। ਇਹ ਵੀ ਬਹੁਤ ਜ਼ਿਆਦਾ ਜਿਹੜੇ ਨੇ ਇਸ ਦੇ ਬਹੁਤ ਜ਼ਿਆਦਾ ਫਾਇਦੇ ਹਨ। ਤੇ ਇੱਕ ਜਿਹੜਾ ਬਹੁਤ ਜ਼ਿਆਦਾ ਸਫਰ ਕਰਦੇ ਆ ਬਹੁਤ ਸਾਰੇ ਲੋਕ ਜਦੋਂ ਜਵਾਲਾਮੁਖੀ ਵਿਸਫੋਟ ਹੁੰਦਾ ਹੈ ਉਦੋਂ ਮਰ ਜਾਂਦੇ ਹਨ। ਜਿਵੇਂ ਕਿ 1985 ਦੇ ਵਿੱਚ ਜਿਹੜਾ ਸੀ ਜਵਾਲਾਮੁਖੀ ਵਿਸਫੋਟ ਜਿਹੜਾ ਕੋਲੰਬੀਆ ਦੇ ਵਿੱਚ ਹੋਇਆ ਸੀ, ਉਸ ਦੇ ਵਿੱਚ ਸਾਡੇ ਜਿਹੜੇ 20,000 ਜਿਹੜੇ ਸੀ ਲੋਕ ਜਿਹੜੇ ਸੀ ਉਹ ਮਰ ਗਏ ਸਨ। ਤੇ ਵਾਯੂਮੰਡਲ ਦੇ ਵਿੱਚ ਕਈ ਤਰ੍ਹਾਂ ਦੀਆਂ ਗੈਸਾਂ ਦੇ ਐਡੀਸ਼ਨ ਹੋਣ ਦੇ ਨਾਲ ਉਸ ਦੀ ਕੰਪੋਜੀਸ਼ਨ ਦੇ ਵਿੱਚ ਵੀ ਫਰਕ ਆ ਜਾਂਦਾ ਹੈ, ਰਚਨਾ ਦੇ ਵਿੱਚ ਵੀ ਫਰਕ ਆ ਜਾਂਦਾ ਹੈ। ਤੇ ਜਿਹੜੀ ਜਵਾਲਾਮੁਖੀ ਵਿਸਫੋਟ ਸਮੇਂ ਬੇਟੇ ਜਿਹੜੀ ਵਰਖਾ ਹੁੰਦੀ ਹੈ ਨਾ ਉਹ ਜਿੱਥੇ ਵੀ ਪੈਂਦੀ ਹੈ ਉਹ ਬਰਬਾਦੀ ਕਰਦੀ ਹੈ। ਤੇ ਕਈ ਜਿਹੜੀਆਂ ਨੇ ਪ੍ਰਜਾਤੀਆਂ ਜਿਹੜੀਆਂ ਹਨ, ਜਿਵੇਂ ਡਾਇਨਾਸੌਰਸ ਵੀ ਜਦੋਂ ਮੈਟਿਓਰਸ ਜਦੋਂ ਟਕਰਾਇਆ ਤਾਂ ਉਸ ਤੋਂ ਬਾਅਦ 'ਚ ਜਵਾਲਾਮੁਖੀ ਫੁੱਟੇ, ਧਰਤੀ ਕੰਬੀ, ਅਰਥਕੁਏਕਸ ਆਏ, ਇਹ ਸਾਰੀਆਂ ਕਿਰਿਆਵਾਂ ਦੇ ਨਾਲ ਜਿਹੜੇ ਬੇਟੇ ਸੀ ਡਾਇਨਾਸੌਰਸ ਵੀ ਜਿਹੜੇ ਸੀ ਉਹ ਲੁਪਤ ਹੋ ਗਏ। ਵਿਗਿਆਨੀ ਇਹੀ ਇੱਕ ਕਾਰਨ ਜਿਹੜੇ ਨੇ ਇਹ ਮੰਨਦੇ ਹਨ। ਤੇ ਅੱਗੇ ਬੇਟੇ ਸਾਡੇ ਕੋਲੇ ਜਿਹੜਾ ਹੈ ਇਸ ਦੀਆਂ ਕਿਸਮਾਂ ਦੇ ਵਿੱਚ ਸਾਡੇ ਕੋਲੇ ਕਿਰਿਆਸ਼ੀਲ ਜਵਾਲਾਮੁਖੀ ਹੈ। ਕਿਰਿਆਸ਼ੀਲ ਜਵਾਲਾਮੁਖੀ ਜਿਹੜੇ ਕਿ ਹਮੇਸ਼ਾ ਕਿਰਿਆ ਦੇ ਵਿੱਚ ਰਹਿੰਦੇ, ਹੁਣ ਵੀ ਜਿਹੜੇ ਨੇ ਫੁੱਟ ਰਿਹਾ ਹੈ, ਠੀਕ ਹੈ ਨਾ। ਉਹਦੇ ਵਿੱਚ ਐਕਵੇਡੋਰ ਦਾ ਕੋਟੋਪੈਕਸੀ ਜਿਹੜਾ ਹੈ ਜਵਾਲਾਮੁਖੀ, ਇਹ ਹੁਣ ਵੀ ਜਿਹੜਾ ਹੈ ਇਹ ਲਗਾਤਾਰ ਇਹ ਐਕਟਿਵ ਰਹਿੰਦਾ ਹੈ। ਦੂਸਰਾ ਹੈ ਸਾਡੇ ਕੋਲੇ ਸ਼ਾਂਤ ਜਵਾਲਾਮੁਖੀ, ਜਿਹੜੇ ਬਹੁਤ ਚਿਰਾਂ ਤੋਂ ਸ਼ਾਂਤ ਪਏ ਨੇ ਤੇ ਕਦੇ ਵੀ ਅੱਜ ਦੀ ਡੇਟ ਦੇ ਵਿੱਚ ਕਦੇ ਵੀ ਉਹ ਐਕਸਪਲੋਡ ਜਿਹੜਾ ਉਹ ਹੋ ਸਕਦਾ ਹੈ, ਕਦੇ ਵੀ ਜਵਾਲਾਮੁਖੀ ਫੁੱਟ ਸਕਦੇ ਹਨ। ਹੁਣ ਇਟਲੀ ਦਾ ਜਿਹੜਾ ਵੈਸੂਵੀਅਸ ਸੀ ਉਹ ਜਦੋਂ ਫੁੱਟਿਆ ਬਹੁਤ ਦੇਰ ਦਾ ਡੋਰਮੈਂਟ ਵੋਲਕੈਨੋ ਸੀ ਤੇ ਜਦੋਂ ਉਹ ਫੁੱਟਿਆ ਤੇ ਉਸਨੇ ਪੂਰਾ ਸ਼ਹਿਰ ਹੀ ਨਸ਼ਟ ਕਰਤਾ ਇਟਲੀ ਦਾ। ਤੇ ਲਾਸਟ ਦੇ ਵਿੱਚ ਸਾਡੇ ਕੋਲੇ ਮ੍ਰਿਤ ਜਿਹੜੇ ਕਿ ਸੁੱਤੇ ਬਿਲਕੁਲ ਜਿਹੜੇ ਨੇ ਉਹ ਐਕਸਟਿੰਕਟ ਪਹਿਲਾਂ ਕਿਤੇ ਹੋਏ ਸੀ ਤੇ ਹੁਣ ਹੋਣ ਦੀ ਕੋਈ ਸੰਭਾਵਨਾ, ਉੱਥੇ ਫੁੱਟਣ ਦੀ ਕੋਈ ਸੰਭਾਵਨਾ ਵੀ ਨਹੀਂ ਹੈ।
ਤੇ ਬੱਚਿਓ ਜਿਹੜਾ ਅਸੀਂ ਇਸ ਚੈਪਟਰ ਦੇ ਵਿੱਚ ਵੋਲਕੈਨੋਸ ਦੇ ਵਿੱਚ ਅਸੀਂ ਵਿਤਰਨ ਕੀਤਾ ਸੀ ਭੂਚਾਲਾਂ ਦਾ ਸ਼ੁਰੂ ਦੇ ਵਿੱਚ, ਉਹੀ ਸੇਮ ਤਿੰਨੇ ਪੇਟੀਆਂ ਬੇਟੇ ਤੁਸੀਂ ਇਸੇ ਦੇ ਵਿੱਚ ਵੀ ਸੇਮ ਹਨ। ਜਿਹੜੇ ਜਵਾਲਾਮੁਖੀ ਤੇ ਭੂਚਾਲ ਦੇ ਜਿਹੜੀਆਂ ਬੇਟੀਆਂ ਸਨ ਉਹੀ ਜਵਾਲਾਮੁਖੀ ਦੀਆਂ ਹਨ। ਉਹ ਬੇਟੇ ਤੁਸੀਂ ਨੋਟ ਕਰ ਲਈਆਂ ਹਨ। ਉਮੀਦ ਹੈ ਤੁਹਾਨੂੰ ਇਹ ਲੈਕਚਰ ਪਸੰਦ ਆਇਆ ਹੋਵੇਗਾ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਹੋਵੇ ਤਾਂ ਮੈਨੂੰ ਮੋਬਾਈਲ ਕਰ ਸਕਦੇ ਹੋ। ਥੈਂਕ ਯੂ।